जस टीवी देख रहे हो तुसी, मैं केपी सिंह तुहाडा स्वागत करता। बेअदबी तो लैके गोलीकांड तक के मामलों के विचाले बहुत सारी सियासत हुई, तो इस सियासत के विचाले कई बार असी भी बहस की हैगी, पर इस सब बहस के विचाले जदों कैप्टन अमरिंदर सिंह पंजाब के मुख्यमंत्री सदन के एक बयान देंदे आ, उस तो बाद साबका मुख्यमंत्री प्रकाश सिंह बादल के वड्डे बयान सामने आते हैं, तो उन्हां बयानां दे नाल की कुछ हो जाएगा पंजाब की सियासत दे विच। इस सवाल तो वड्डा सवाल यह भी हैगा कि प्रकाश सिंह बादल खुद डर गए ने जां कैप्टन अमरिंदर सिंह नूं डरा रहे हैं। सवाल इस तो जाके अगे वड्डा पूछा जाएगा कि बादल दे बयान नाल बदलेगा की। दिस मैटर इज गोइंग टू गो वेरी हाई, तो वेरी हाई। पांच बार मुख्यमंत्री रहे प्रकाश सिंह बादल दे पांच वड्डे बयान, पहला सुन लो उस तो बाद बहस शुरू करांगे कि जो कुछ हो रहा है ये पॉलिटिकली हो रहा है, कोई इंसाफ या किसी इशू नाल इन्हां दी हमदर्दी नहीं। ये सिर्फ ते सिर्फ यह है कि किसी तरीके नाल इह जिहा एटमोसफीयर बनाइए कि बादलों नूं गिरफ्तार किया जाए। मैं डी जी पी साहब नूं आख्या कि तुहानूं कोई तरद्दद करन दी लोड़ नहीं, मैं इसे कम आया ते तुसी कहो तो मैं हुणे आ जाना जां वेट कर लैना, जां जिस वेले जिथे भी तुसी मैनू आखो मैं उत्थे आ जाना, कोई ड्रामे जे करन दी लोड़ नहीं। एक किसी तरह संदेश पहुंचा दें, जिस थाने में जिस सिट में जहां वो कहेंगे मैं उसी वक्त पांच मिनट के बाद चल पड़ूंगा, वहां आ जाऊंगा। नहीं तो ये ड्रामा करते हैं कि जी छापा मारा रात को, ये किया वहां का, क्या फायदा इन बातों से। गवर्नेंस का फेलियर से का थाडे वालों कोई नहीं, मेरा काला फेलियर सी जी, कोई चीज का गवर्नमेंट दी हुंदियां है, कोई किवें हो जांदी है फेलियर, ओदे च की सी जेड़ा कुछ ते कदे कोई कुदरती गल्ला हो जांदी, बड़ी माड़ी गल है, मैं कोई चंगी गल नहीं समझदा, बहुत माड़ा गल है, लेकिन उसमें चीफ मिनिस्टर का क्या रोल होता है। सर आप मानते हैं जो अरेस्टिंग्स हो रही हैं पुलिस अफसरों की वो सही हो रही हैं, गलती उन्होंने की है? भैया मैं इस चीज में नहीं पढ़ना, मैं तो अपनी का बात करने आया हूँ, मैं तो अपनी बात करता हूँ, और के मैं जिस ज्यादा आप फिर और लंबा हो जाता है, तो मेरा पिन पॉइंट एक ही है, आप माफ करें कि मैं आपके थ्रू चीफ मिनिस्टर साहब को या पब्लिक को कहता हूँ कि अगर ये को है तो मुझे संदेश भेज दे, मैं आ जाऊँगा जिस जेल में मर्जी, पंजाब में रखना है, कंबूटूर भेजना है, पंचमढ़ी भेजना है, जबलपुर भेजना है, जहाँ आगे भेजाऊ वहाँ भेज। वड्डा सवाल एक पुछा गया इस डिबेट के, वड्डा सवाल यह पूछा जाएगा साबका मुख्यमंत्री प्रकाश सिंह बादल की गिरफ्तारी वाली स्टेटमेंट पिछे कड़ी सियासत है। इस सवाल से बहस करा कि पैनल साढ़े स्टूडियो मौजूद है, उन्होंने तारफ करा रहे हैं डॉक्टर गुरदर्शन सिंह ढिल्लों सिख बुद्धिजीवी ने। डॉक्टर ढिल्लों तुहाडा बहुत स्वागत है। शशिकांत साबका डी जी पी जेलां ये इत्थे साडे नाल मौजूद है, इन्होंने एक लोक कमिशन भी बनाया सीगा, शशिकांत जी उनका भी हिस्सा रहे हैं। शशिकांत जी तुहाडा बहुत स्वागत है। अमरजीत सिंह तारनी श्रोमणी अकाली दल बुला रहे हैं, तारनी साहब तुहाडा बहुत स्वागत है। रिंपल मेडा कांग्रेस से बुला रहे, रिंपल मेडा तुहाडा बहुत स्वागत है। इकबाल सिंह आम आदमी पार्टी बुला रहे, इकबाल सिंह तुहाडा बहुत स्वागत है। सब तो पहला सवाल तारनी साहब तुहानूं करना चाहूंगा, तारनी साहब बादल साहब डर गए जां कैप्टन साहब नूं डरा रहे हैं? बादल साहब कदे नहीं अज तक डरे, ना ही बादल साहब नूं कोई जेल का डर हैगा, और डरदा हमेशा वह बंदा हैगा जिन्हों कोई वो अंदर डर किसी किस्म का, जे उन्हें कोई गलती करी हो कोई इस तरह का कोई एक्ट करया वा हो, चोर हमेशा डरदा। बादल साहब नूं डरन की कोई लोड़ नहीं हैगी। बादल साहब ने आके शरेआम प्रेस कॉन्फ्रेंस करके कहता कि मैं तैयार है, और डीजीपी नूं भी नाल कहता। बादल साहब के इस बयान दे मतलब की है कि ये मतलब है कि पंजाब नूं डराया जावे या सरकार नूं डराया जावे या पुलिस नूं डराया जावे, नहीं नहीं जां ये दसण दी कोशिश है कि पंजाब दा माहौल बिगड़ जावे। मैं तुहानूं क्वेश्चन करदा कि बादल साहब दे बयान दा कोई मतलब नहीं हैगा, तुसीं ये दसो भी कैप्टन अमरिंदर सिंह उहनां दे बयान दा की मतलब हैगा, किहनूं डराउण दी ओह कोशिश कर रहे हैं, कि कैप्टन साहब दी इहदा मतलब कैप्टन अमरिंदर सिंह ने बादल नूं डराया ते बादल ने कैप्टन नूं डराया? नहीं बिल्कुल नहीं, नहीं नहीं डराउण वाली कोई गल ही है नहीं, जां तुसीं रल के पंजाब नहीं नहीं और हाँ। देखो उन्हों का बिल्कुल इशारा क्लीयर हैगा कि बहुत हाई जाना हैगा, तो बहुत हाई फिर बादल साहब तो उपर तो हाई कोई है नहीं अकाली दल दे विच, जे बादल साहब की अरैसट पाउण की वो गल करते हैं, बादल साहब तैयार हैगे आ, श्रोमणी अकाली दल तैयार हैगा, और बादल साहब की बहुती जिंदगी जिहड़ी हैगी आ जेलां दे विच कटी हैगी, उन्हें कोई इस तरह का डर नहीं। कैप्टन अमरिंदर सिंह की स्टेटमेंट का की मतलब है? ये तो बादल साहब की स्टेटमेंट का कोई मतलब नहीं कढ़ रहे, ये तो सीधा कह रहे बादल साहब डरते नहीं, डरते तुसी हो फिर? देखो गल ये है कि
पता नहीं ये जिवें गल कह रहे हैं कि बाल साहब तो डरते नहीं है। हाँ वाकई बहुत डरते नहीं है क्योंकि उन्होंने जिंदगी दे विच घनौने काम ही इन्ने कीते ने, परपक हो चुके ने, उन्होंने डर तो पौ लै चुका है। पर जिथे गल हुण कैप्टन अमरिंदर सिंह दी तुसीं गल कर रहे हो, देखो असी जिहड़ियां वी गल्लां कर रहे हैं वह एक जिस तरीके नाल जस्टिस रणजीत सिंह कमीशन की रिपोर्ट आई और SIT ने जिहड़ा काम किया, SIT ने जिहड़े जिहड़े एविडेंस इस्टैबलिश होए और उस दे बिहाफ दे उत्ते जिहड़ियां अपनी कार्रवाई की और वह जी कार्रवाई है उसकी जी पड़ताल है उस पड़ताल के असी सिर जोड़ा है वह दसिया कि जोड़े है ये जोड़े दोष ने ए इस परिवार के उत्ते आ रहे हैं और कानून जोड़ा अपने तरीके काम कर रहा है इस जोड़ा व्डा दोषी है उसनों भी बख्शा नहीं जाएगा। जिड़ी भी पेंडिंग जोड़े जी एविडेंस इस्टैबलिश करने रह गए ने वो हो जाए तो यह भी अंदर चले जाएंगे और यह गल जी है असी कानून के हवाले न सिट के हवाले जस्टिस रणजीत सिंह की जी रिपोर्ट के हवाले कही है। इकबाल सिंह आम आदमी पार्टी का की प्रतिक्रम है? प्रतिक्रम कहते रले हुए है। हाँ जी बिल्कुल रले हुए तो हूँ भी रले हुए बिल्कुल जी थोनू मैं दस दिना जी कार्रवाई हूँ हो रही है ये दो साल पहला भी हो सकती सी एक महीने च ਬੰਦਿਆਂ ਨੂੰ ਫੜ ਕੇ ਫਰਦਰ ਇਨਵੈਸਟੀਗੇਸ਼ਨ ਵੀ ਹੋ ਸਕਦੀ ਹੈ। ਹੁਣ ਕੀ ਚੋਣਾਂ ਆ ਗਈਆਂ ਇਸ ਲਈ ਕਰ ਰਹੇ ਇਹੀ ਕਾਰਨ ਹੈਗਾ ਵੀ ਇਹਨੂੰ ਚੋਣਾਂ ਤੱਕ ਖਿੱਚ ਕੇ ਲਿਆਂਦਾ ਗਿਆ ਕਾਂਗਰਸ ਨੇ ਆਪਣਾ ਮਤਲਬ ਬੈਨੀਫਿਟ ਲੈਣ ਵਾਸਤੇ। ਬਾਕੀ ਹੁਣ ਬਾਦਲ ਸਾਹਿਬ ਵੀ ਡਰਾਮੇ ਕਰ ਰਹੇ ਹੈ ਕਾਨਫਰੰਸਾਂ ਕਰਨ ਦੀ ਕੀ ਲੋੜ ਹੈ? ਜਾਂ ਤਾਂ ਤੁਸੀਂ ਕਹੋ ਵੀ ਪੁਲਿਸ ਅਫਸਰਾਂ ਨੇ ਗਲਤੀ ਕੀਤੀ ਸੀ, ਜੇ ਉਹਨਾਂ ਨੇ ਗਲਤੀ ਕੀਤੀ ਤਾਂ ਤੁਸੀਂ ਟੰਗੇ ਕਿਉਂ ਨਹੀਂ ਹੁਣ ਤੱਕ? ਇਹਦਾ ਮਤਲਬ ਰਲੀਆਂ ਸੀਗੀਆਂ ਅਕਾਲੀ ਦਲ ਦੀਆਂ ਵਿੱਚ ਤਾਂ ਨਹੀਂ ਉਹਨਾਂ ਨੇ ਉਹਨਾਂ 'ਤੇ ਐਕਸ਼ਨ ਲਿਆ। ਅਤੇ ਜੇ ਹੁਣ ਪਰਮਰਾਜ ਜਦੋਂ ਅੰਦਰ ਗਏ ਉਹਨਾਂ ਭੇਤ ਖੋਲ੍ਹੇ ਅੰਦਰ ਦੇ ਅਤੇ ਹੁਣ ਡਰਕ ਸਤਾਰਿਆ ਬਾਦਲ ਸਾਹਿਬ ਨੇ ਮੇਰੀ ਗ੍ਰਿਫਤਾਰੀ ਪੱਕੀ ਹੈ ਅਤੇ ਮੈਨੂੰ ਗ੍ਰਿਫਤਾਰ ਕਰਨ ਨਾਲੋਂ ਪਹਿਲਾਂ ਮੈਂ ਸਿੰਪਤੀ ਲੈ ਲਵਾਂ ਲੋਕਾਂ ਦੀ। ਇਸ ਕਰਕੇ ਪ੍ਰੈਸ ਕਾਨਫਰੰਸਾਂ ਦਾ ਡਰਾਮੇ ਹੋ ਰਹੇ ਹੈ, ਹੋਰ ਗੱਲ ਕੁਛ ਨਹੀਂ ਹੈਗੀ। ਪਰਪੱਕ ਪੋਲੀਟੀਸ਼ਨ ਹੈਗੇ ਇਹ ਜਾਣਦੇ ਹੈ ਲੋਕਾਂ ਦੀ ਹਮਦਰਦੀ ਕਿਵੇਂ ਜਿੱਤਣੀ ਹੈ। ਬਾਦਲ ਸਾਹਿਬ ਡਰਾਮੇ ਕਰ ਰਹੇ ਹੈ? ਬਿਲਕੁਲ ਡਰਾਮੇ ਹੀ ਕਰ ਰਹੇ ਹੈ ਜੀ ਇਹ ਅਤੇ ਤੁਸੀਂ ਦੇਖ ਲਓ। ਨਹੀਂ ਜੇ ਬਾਦਲ ਸਾਹਿਬ ਡਰਾਮਾ ਕਰ ਰਹੇ ਹਾਂ ਤਾਂ ਮਤਲਬ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਕੋਈ ਕੰਮ ਕਰ ਰਹੀ ਹੈ? ਦੇਖੋ ਜੀ ਮਿਲੀ ਹੈ ਇਹਨਾਂ ਨੇ ਜਦੋਂ ਚਲਾਨ ਹੀ ਪੇਸ਼ ਨਹੀਂ ਹੋਊਗਾ ਇਹਨਾਂ ਨੇ। ਇਕਬਾਲ ਸਿੰਘ, ਇਕਬਾਲ ਸਿੰਘ ਪਿਓਰਲੀ ਪੋਲਿਟਿਕਸ ਕਰਦੇ ਪਏ ਤੁਸੀਂ ਸਾਰੇ ਲੋਕ। ਮੇਰਾ ਸਿੱਧਾ ਜਿਹਾ ਸਵਾਲ ਹੈ ਜੇ ਬਾਦਲ ਸਾਹਿਬ ਡਰਾਮਾ ਕਰਦੇ ਪਏ ਕੈਪਟਨ ਅਮਰਿੰਦਰ ਸਿੰਘ ਕਾਰਵਾਈ ਕਰਦੇ ਪਏ ਕਿ ਨਹੀਂ ਕਰਦੇ ਪਏ? ਨਹੀਂ ਕਾਰਵਾਈ ਹੋਊਗੀ, ਕਾਰਵਾਈ ਹੋਊਗੀ ਜਦੋਂ ਚਲਾਨ ਹੀ ਪੇਸ਼ ਨਹੀਂ ਹੋਣਾ ਉਹਨਾਂ ਨੂੰ ਜਮਾਨਤ ਲੈ ਕੇ ਆਰਾਮ ਤੇ ਘਰ ਬੈਠ ਜਾਣਾ। ਆਹ ਕੁਛ ਹੋਊਗਾ ਵੋਟਾਂ ਨੇ ਦੋਨੇ ਡਰਾਮਾ ਕਰਦੇ ਠੀਕ ਹੈ ਡਾਕਟਰ ਗੁਰਦਸ਼ਨ ਚਲੋ ਮੈਂ ਥੋੜ੍ਹਾ ਸਮਝਾਓ ਜੀ ਇਹ ਡਰਾਮੇ ਵਾਲੀ ਪੋਲਿਟਿਕਸ ਦੇ ਵਿੱਚ ਪੰਜਾਬ ਨੂੰ ਕੀ ਫਾਇਦਾ ਕੀ ਨੁਕਸਾਨ? ਦੇਖੋ ਗੱਲ ਬੜੀ ਸਿੰਪਲ ਆ, ਜਿਹੜਾ ਪ੍ਰਕਾਸ਼ ਸਿੰਘ ਬਾਦਲ ਆ ਬਹੁਤ ਸੀਜ਼ਨਡ ਅਤੇ ਛਾਤਰ ਸਿਆਸਤਦਾਨ ਆ ਔਰ ਉਹ ਸੈਲਫ ਪ੍ਰੋਕਲੇਮਡ ਮਾਰਟਰ ਬਣਨ ਦੀ ਕੋਸ਼ਿਸ਼ ਕਰ ਰਿਹਾ ਵੀ ਮੈਂ ਸ਼ਹੀਦ ਹਾਂ। ਆਹ ਜਿਹੜੀ ਪ੍ਰੈਸ ਕਾਨਫਰੰਸ ਹੈ ਬੜੀ ਸਟਲ ਆ, ਬੜੀ ਇੰਪੋਰਟੈਂਟ ਆ, ਬੜੀ ਸਿਗਨੀਫਿਕੈਂਟ ਆ, ਇਸ ਦੀ ਪੋਲੀਟੀਕਲ ਰੈਮੀਫਿਕੇਸ਼ਨਸ ਹੈਗੀਆਂ। ਉਹ ਆਪਣੇ ਆਪ ਨੂੰ ਇਹ ਪ੍ਰੋਜੈਕਟ ਕਰ ਰਿਹਾ ਲੋਕਾਂ ਦੇ ਸਾਹਮਣੇ ਵੀ ਮੈਂ ਤਾਂ ਮਾਰਟਰ ਹਾਂ, ਮੈਂ ਤਾਂ ਸ਼ਹੀਦ ਹਾਂ, ਮੈਂ ਆਪ ਹੋਣ ਜਾ ਰਿਹਾ। ਉਹ ਸ਼ਹੀਦ ਕਿਸ ਗੱਲ ਦਾ ਭਾਈ? ਤੂੰ ਕਿਸ ਕਾਰਨ ਕਰਕੇ ਸ਼ਹੀਦ ਦੇ ਪਿੱਛੇ ਕਾਰਨ ਹੁੰਦਾ, ਰੀਜ਼ਨ ਹੁੰਦਾ, ਉਸ ਦੇ ਪਿੱਛੇ ਬੈਕਗਰਾਊਂਡ ਹੁੰਦੀ ਹੈ, ਕਿਸ ਗੱਲ ਦੀ ਸ਼ਹਾਦਤ? ਸ਼੍ਰੀ ਗੁਰੂ ਗ੍ਰੰਥ ਸਾਹਿਬ ਨਾਲੋਂ ਤਾਂ ਤੂੰ ਵੱਡਾ ਨਹੀਂ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਨਿਰਦੋਸ਼ ਲੋਕ ਪ੍ਰੋਟੈਸਟ ਕਰਦੇ, ਪੀਸਫੁਲੀ ਨੋਨ ਵਾਇਲੈਂਟਲੀ ਪ੍ਰੋਟੈਸਟ ਕਰਦੇ, ਪਾਠ ਕਰਦੇ, ਉੱਥੇ ਉਹਨਾਂ 'ਤੇ ਗੋਲੀ ਚਲਾ ਦਿੱਤੀ ਤੁਸੀਂ, ਉਹਦੇ ਵਿੱਚੋਂ ਬੱਚੇ ਸ਼ਹੀਦ ਹੋ ਗਏ। ਔਰ ਮੈਂ ਬਹੁਤ ਵੇਰ ਰਿਪੀਟਡਲੀ ਇਹ ਗੱਲ ਕਹੀ ਆ, ਕੋਟਕਪੂਰੇ ਦੇ ਵਿੱਚ ਵੀ ਇੱਕ ਬੱਚੇ ਦੇ ਇੱਕ ਪੱਟ 'ਚੋਂ ਗੋਲੀ ਲੱਗ ਕੇ ਦੂਜੇ 'ਚ ਨਿਕਲੀ ਆ, ਜਿਹੜੇ ਕਿ ਬਹੁਤ ਸਾਰੇ ਲੋਕ ਨਹੀਂ ਸੀ ਕਹਿੰਦੇ ਹੁੰਦੇ। ਮੈਂ ਹਮੇਸ਼ਾ ਇਹ ਕਹਿੰਦਾ ਰਿਹਾ ਦੋਨੇ ਪਾਸੇ ਬਾਦਲ ਸਾਹਿਬ ਦੇ ਇਸ਼ਾਰੇ ਦੇ ਉੱਤੇ ਵਾਇਲੈਂਸ ਕੀਤੀ ਗਈ ਔਰ ਅਨਵਾਰੰਟਿਡ ਵਾਇਲੈਂਸ ਕੀਤੀ ਗਈ ਵਿਦਆਊਟ ਪ੍ਰੋਵੋਕੇਸ਼ਨ ਵਾਇਲੈਂਸ ਕੀਤੀ ਗਈ। ਇੱਕ ਮਿੰਟ, ਤੁਸੀਂ ਵਾਰ ਵਾਰ ਇੱਥੇ ਇਸੇ ਸਟੂਡੀਓ ਵਿੱਚ ਆ ਕੇ ਤੁਸੀਂ ਵਾਰ ਵਾਰ ਗੱਲ ਕਹਿੰਦੇ ਰਹੇ ਹੋ ਕਿ ਕੈਪਟਨ ਅਮਰਿੰਦਰ ਸਿੰਘ ਕਾਰਵਾਈ ਨਹੀਂ ਕਰਦੇ ਪਏ, SIT ਇਹਨਾਂ ਦੀ ਕਾਰਵਾਈ ਨਹੀਂ ਕਰਦੀ, ਕਮਿਸ਼ਨ ਹੈ ਜਿਹੜਾ ਆਈਵਾਸ਼ਾ, ਤੁਸੀਂ ਸਾਰੇ ਲੋਕ ਇਹ ਗੱਲ ਕਰਦੇ। ਮੈਂ ਇੱਕ ਗੱਲ ਡਾਟੇ ਲੋ, ਮੈਨੂੰ ਇੱਕ ਇਸ ਸਵਾਲ ਦਾ ਜਵਾਬ ਦਿਓ, ਹੁਣ ਕਾਰਵਾਈ ਕੌਣ ਕਰਦਾ ਪਿਆ, ਡਰਾਮਾ ਕੌਣ ਕਰਦਾ? ਮੈਂ ਤੁਹਾਨੂੰ ਦੱਸ ਦਿੰਦਾ, ਕੈਪਟਨ ਅਮਰਿੰਦਰ ਸਿੰਘ ਟਾਈਟ ਰੋਪ ਵਾਕਿੰਗ ਕਰ ਰਿਹਾ, ਉਸਨੂੰ ਪਤਾ ਪਬਲਿਕ ਪ੍ਰੈਸ਼ਰ ਇੰਨਾ ਜ਼ਬਰਦਸਤ ਆ ਕਿ ਉਸ ਪ੍ਰੈਸ਼ਰ ਨੂੰ ਉਹ ਝੇਲ ਨਹੀਂ ਸਕਦਾ। ਜੇ ਉਸ ਪ੍ਰੈਸ਼ਰ ਨੂੰ ਉਹ ਝੇਲ ਸਕਦਾ ਹੁੰਦਾ, ਹੀ ਮਾਈਟ ਹੈਵ ਸੇਵਡ ਅਮਰਿੰਦਰ ਸਿੰਘ, ਕਿਉਂਕਿ ਉਸਨੇ ਇੱਕ ਐਸੇ ਬੰਦੇ ਨੂੰ ਇਨਕੁਆਇਰੀ ਕਮਿਸ਼ਨ ਦੇ ਦਿੱਤਾ ਜਿਹੜਾ ਕਿ ਬੇਵਾਕ ਆ, ਜਿਹੜਾ ਬਹੁਤ ਜ਼ਿਆਦਾ ਇੰਟੈਗ੍ਰਿਟੀ ਦਾ ਬੰਦਾ ਜਸਟਿਸ ਰਣਜੀਤ ਸਿੰਘ, ਉਸਨੇ ਉਸ ਗੱਲ ਦੀ ਇਤਨੀ ਬਰੀਕੀ ਨਾਲ ਛਾਣਬੀਨ ਕੀਤੀ ਆ। ਮੈਂ ਸਮਝਦਾ ਇੱਕ ਬਹੁਤ ਬੜਾ ਡਾਕੂਮੈਂਟ ਆ ਜਿਹੜਾ ਉਹ ਹਮੇਸ਼ਾ ਹਮੇਸ਼ਾ ਲਈ ਪ੍ਰਿਜ਼ਰਵ ਹੋਏਗਾ ਔਰ ਉਹ ਟਰਨਿੰਗ ਪੁਆਇੰਟ ਆ ਪੰਜਾਬ ਦੇ ਇਤਿਹਾਸ ਦੇ ਲਈ, ਜਿਹੜੀ ਉਸ ਦੀ ਰਿਪੋਰਟ ਆ ਜਸਟਿਸ ਰਣਜੀਤ ਸਿੰਘ ਦੀ। ਠੀਕ ਹੈ, ਔਰ ਮੈਂ ਇੱਕ ਛੋਟਾ ਬ੍ਰੇਕ ਲੈਣਾ, ਇੱਕ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ। ਗੋਲੀਕਾਂਡ 'ਤੇ ਸਰਕਾਰ ਕੀ ਕਰ ਰਹੀ ਹੈਗੀ ਆ ਅਤੇ ਸਾਬਕਾ ਸਰਕਾਰ ਨੇ ਕੀ ਕੀਤਾ ਸੀਗਾ, ਇਹ ਸਾਰੇ ਸਵਾਲ
इस बहस के पूछे जाने पहला भी कई बार पूछे गए सवाल बहुत महत्वपूर्ण हैगा कि बादल के बयान बदलेगा की ब्रेक तो बाद वापस आके सारे सवाल पूछा सवाल कोई पूछ रहे बड़ा सवाल असं पूछ रहे सबका मुख्यमंत्री प्रकाश सिंह बादल की गिरफ्तारी वाली स्टेटमेंट पिछे कि सियासत है इस सवाल से असं बहस कर रहे हैं कैप्टन अमरिंदर सिंह ने क्या की सीगा सदन दे विच ते उस तो एक दिन बाद बयान की आता है पहला कैप्टन अमरिंदर सिंह की स्टेटमेंट सुन लिए किन्ने से वाकयात उस तो पहला जिते गुरु ग्रंथ साहब के पन्ने फाड़ के सिटते नदिया के विच टोबिया के विच किन्ने थोड़े इतने गुटका साहब के पाड़ के तुसी सिटदे ने उत्थे गीता फाड़ती तुसी कुरान शरीफ फाड़ता तुसी वॉट आर यू गैटिंग आउट ऑफ दिस फिर जिते कोई कोशिश करता है कुछ एक्शन लैन का उसे तुम एक्शन ना लेंदे हो एक कमीशन बिठा दो फिर कमीशन ने जब तुम रिपोर्ट दी और फिर तुम कमीशन के को जो रिपोर्ट तीन दिन का बैठा रहा जा जो रिपोर्ट ही नहीं दी तुम दोस्तों वाई कुडंट यू डू व्हाट वी हैव डन यू कुड हैव फॉर्म्ड एसआईटी यू कुड हैव तुम अपना एक्शन ले सकते से तुम कुछ ओदा हल निकल जाना सी हुन लेकिन वो नहीं करनी तुम क्यों ये पता लगूगा आई डोंट वॉन्ट टू गो टेक दिस फर्दर बिकॉज एन एसआईटी इज वर्किंग लेकिन जो रणजीत सिंह कमीशन की रिपोर्ट के उपर गल आई ने दिस मैटर इज गोइंग टू गो वेरी हाई आई विल से दैट मच ओनली एंड लीव इट एट दैट शशि कांत जी इस बयान का मतलब है कि इस बयान का मतलब जी है मैं सीधी गल करना चाहवागा इस वे पंजाब की जी राजनीति हैगी है बड़े एक अजीब जे मोड़ पर आ गई हैगी है जे कैप्टन साहब वालों कोई एक्शन नहीं होंदा हैगा है उन्होंने उत्ते एक सियासी क्वेश्चन मार्क खड़ा हो जाएगा उन्होंने जोड़े पोलीटिकल गल् है ने उन्हों जो फ्यूचर हैगा दैट गोज डाउन और जे बादल साहब के उत्ते गल पा के उन्होंने फड़न की कोशिश कर रहे हैं तो जो श्रीमती श्रोमणी अकाली दल बादल हैगा उदा भविख जड़ा हैगा उदे उत्ते एक बड़ा क्वेश्चन मार्क आ जाता हैगा तो यह जी गल जिस मोड़ पर पुजी हैगी है जी कि मैं बरगाड़ी कमीशन तो लेकर अज तक वेख रहा हैगा हूँ एक बड़ा एक नाजुक जहा मोड़ आ गया हैगा कि गल किस पासे मुड़ती हैगी है तो अगे कितने जाती है कोई किसी किसी गल में सच नज़र आ रहे सच गल तो यह हैगी जिहड़ा कि साडे कमीशन दे विच भी आया सी कि हाँ जिहड़े उत्थे बरगाड़ी च लोकी बैठे सन कोट कपूरे च बैठे सन उन्हां दे उत्ते अनप्रोवोक्ड फायरिंग होई हैगी है अन्यवादी फायरिंग होई हैगी है जिहड़े बस शैल्टर्स वगैरह हैगे ने ते दूजे मोर्चे जिहड़े रखे होए उन्हां दे पिछों खड़े होकर पुलिस वालियां वल्लों फायरिंग होई हैगी है फायरिंग होई अब जिहड़ा एविडेंस मैनूं नहीं पता कमीशन दे विच की हैगा पर किसी ना किसी दे हुक्म दे अनुसार ते हुक्म दे मुताबिक ते फायरिंग होई हैगी है हुकम सियासी हुंदा जां पुलिस वालों का आपदा हुंदा देखो एक गल भी कहना औखा हैगा जिहड़ा अपना मेरा एक्सपीरियंस हैगा वह तो हुंदा हैगा कि आम तौर पर जिहड़ा डायरेक्शंस आंदी हैगियां ने पुलिस वाले अपने तौर पर बहुत घट करते हैगे ने या तो वेखते हैगे ने मूँह किसी मैजिस्ट्रेट का उहदे वल्लों हुक्म आए ताकि वह फायरिंग कर सके या इस तरह का एक्शन ले सकन या वह वेखते हैगे ने सियासी ताकतों वल कि उन्होंने वल्लों हुक्म आए तो उत्थे अगे कार्रवाई कर इतने की गल हैगी है एक कमीशन की रिपोर्ट हैगी आम श्योर दे विच होएगी तारनी साहब एक सवाल का जवाब बड़ा संजीदा दियो मैनूं तुसीं बादल साहब नूं जदों ये सवाल किया जाता है कि जिहड़े पुलिस अफसर जिहड़े फड़े जा रहे हैगे आ उहनां दी की भूमिका हैगी उह कहिंदे मैं अपनी गल करना आ उह जदों उहनां नूं इह पुछिया जांदा कि तुहाडी गवर्नमेंट दा फेलियर सीगा इह बैबल कला ते कोटपुरा गोलीकांड उहनां ने फिर गोलमोल जवाब दित्ता हैगा बादल साहब निर्दोष है पुलिस वाले निर्दोष है दोषी कौन है क्योंकि तुसी ना पुलिस वाले दोषी ठहरा रहे हो ना तुसी आप दे आप नूं दोषी ठहरा रहे हो दोषी है कौन है फिर दोषी वो लोग है जिन्हां ते गोलियां चलाईयां नहीं देखो एक गल ये हैगी है थोड़े क्वेश्चन कई जिहड़े इकट्ठे करते इकट्ठे नहीं एक ही क्वेश्चन है तारी साहब एक ही क्वेश्चन है कल कुछ दिन पहला टीचरां दे उपर लाठी चार्ज तुसी ओ छड्ड दो तारी साहब मुद्दा डाइवर्ट ना करो मुद्दा डाइवर्ट ना करो इस सवाल दा जवाब जे हैगा तां दे दो देखो मैं कहना भी जिहड़ा स्टेट दा चीफ मिनिस्टर हुंदा ਉਹਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਪਰ ਇਸ ਤਰ੍ਹਾਂ ਦੀ ਜ਼ਿੰਮੇਵਾਰੀ ਤੁਸੀਂ ਉਹਨੂੰ ਇਹ ਨਹੀਂ ਇੱਕ ਕਾਤਲ ਤੁਸੀਂ ਉਹਨੂੰ ਸਾਬਤ ਕਰ ਦੋਗੇ ਸਟੇਟ ਦੇ ਚੀਫ ਮਿਨਿਸਟਰ ਨੂੰ ਇਹ ਗੱਲ ਕਹਿਣ ਲੱਗਿਆ ਡਰ ਕਿਉਂ ਲੱਗਦਾ ਕਿ ਪੁਲਿਸ ਵਾਲੇ ਦੋਸ਼ੀ ਆ ਫਿਰ ਨਹੀਂ ਨਹੀਂ ਅਸੀਂ ਬਿਲਕੁਲ ਨਹੀਂ ਡਰਨ ਵਾਲੀ ਗੱਲ ਸਾਡੀ ਪੁਲਿਸ ਵਾਲੇ ਦੋਸ਼ੀ ਆ ਨਹੀਂ ਦੇਖੋ ਡੀਜੀਪੀ ਦੋਸ਼ੀ ਆ ਮੈਂ ਆਈਜੀ ਦੋਸ਼ੀ ਆ ਐਸਐਸਪੀ ਦੋਸ਼ੀ ਆ ਕੌਣ ਦੋਸ਼ੀ ਆ ਮੈਂ ਤੁਹਾਨੂੰ ਉਹੀ ਗੱਲ ਕਰ ਦੇਣਾ ਦੇਖੋ ਇਹ ਹੁਣ ਸਿੱਟ ਨੇ ਜ਼ਾਹਰ ਕਰਨਾ ਹੈਗਾ ਕਿ ਕੌਣ ਦੋਸ਼ੀ ਆ ਸਾਨੂੰ ਕੋਈ ਬਹਿਸ ਨਹੀਂ ਹੈਗਾ ਤੁਸੀਂ ਉਲਝਾਉਣਾ ਚਾਹੁੰਦੇ ਹੋ ਅਸੀਂ ਨਹੀਂ ਨਹੀਂ ਕਿਉਂ ਉਲਝਾਉਣਾ ਚਾਹੁੰਦੇ ਹੋ ਤੁਸੀਂ ਹੁਣ ਵੀ ਨਹੀਂ ਦੱਸ ਸਕਦੇ ਅਸੀਂ ਕਹਿੰਦੇ ਆ
ਤੁਸੀਂ ਵਕੀਲ ਹੋ ਤਾਰੀ ਸਾਹਿਬ ਨਾ ਤੁਸੀਂ ਵਕੀਲ ਹੋ ਦੇਖੋ ਮੇਰੀ ਗੱਲ ਪਾਰਟੀ ਦੀ ਵਕਾਲਤ ਕਰਦੇ ਪਏ ਨਾ ਦੇਖੋ ਮੇਰੀ ਗੱਲ ਸੁਣੋ ਜੇ ਦੋਸ਼ੀ ਉਹਨਾਂ ਨੇ ਬਣਾਇਆ ਤਾਂ ਪਰਮਰਾਜ ਸਿੰਘ ਨੂੰ ਅੰਦਰ ਕਰਿਆ ਜੇ ਉਹਨਾਂ ਨੇ ਦੋਸ਼ੀ ਬਣਾਇਆ ਤਾਂ ਚਰਨਜੀਤ ਚੰਨੀ ਨੂੰ ਅੰਦਰ ਕਰਿਆ ਫਿਰ ਮੈਂ ਇੱਕ ਸਵਾਲ ਫਿਰ ਕਰਦਾ ਸਿੱਧਾ ਸਿੱਧਾ ਸਵਾਲ ਕਰ ਦਿੰਦਾ ਹਾਂ ਗੋਲੀ ਕਾਂਡ ਤੇ ਤੁਹਾਡਾ ਫੇਲਿਅਰ ਨਹੀਂ ਫਿਰ ਡਰ ਕਾਤਾ ਲੱਗਦਾ ਪਿਆ ਤੁਹਾਨੂੰ ਸਾਡਾ ਬਿਲਕੁਲ ਫੇਲਿਅਰ ਨਹੀਂ ਹੈਗਾ ਤੁਹਾਨੂੰ ਪ੍ਰੈਸ ਕਾਨਫਰੰਸ ਦੀ ਕਰਨ ਦੀ ਜ਼ਰੂਰਤ ਕਿਉਂ ਪੈ ਰਹੀ ਹੈ ਨਹੀਂ ਨਹੀਂ ਦੇਖੋ ਗੱਲ ਇਹ ਹੈਗੀ ਹੈ ਕਿ ਕਿਤੇ ਨਾ ਕਿਤੇ ਦੇ ਜੇ ਕੋਈ ਗਵਰਨਮੈਂਟ ਦਾ ਇਸ਼ਾਰਾ ਇਹ ਹੈਗਾ ਵੈਰੀ ਹਾਈ ਵਾਲਾ ਤਾਂ ਅਸੀਂ ਉਸ ਗੱਲ ਤੇ ਇਹ ਗੱਲ ਕਰਦੇ ਹਾਂ ਕਿ ਠੀਕ ਹੈ ਇਹ ਡਰਾਮੇ ਕਰਨ ਦੀ ਕੋਈ ਲੋੜ ਨਹੀਂ ਹੈ ਕਿਸੇ ਨੂੰ ਤੁਸੀਂ ਰਾਤਾਂ ਨੂੰ ਚੱਕਦੇ ਆ ਕਦੇ ਤੁਸੀਂ ਕਿਸੇ ਨੂੰ ਤੁਸੀਂ ਦਫ਼ਤਰਾਂ ਦੇ ਵਿੱਚ ਬੁਲਾ ਕੇ ਚੱਕਦੇ ਆ ਜੇ ਕੱਲ੍ਹ ਨੂੰ ਬਾਦਲ ਸਾਹਿਬ ਦੇ ਘਰ ਤੇ ਵੀ ਤੁਸੀਂ ਰੇਡਾਂ ਕਰਨੀਆਂ ਹੈਗੀਆਂ ਉਹ ਆਪ ਆ ਗਏ ਵੀ ਠੀਕ ਆ ਭਾਈ ਜੇ ਮੈਨੂੰ ਸਮਝਦੇ ਆ ਵੀ ਮੈਂ ਦੋਸ਼ੀ ਹੈਗਾ ਮੈਂ ਹਾਜ਼ਰ ਹਾਂ ਡਟ ਲਓ ਕੀ ਕਹਿਣਾ ਚਾਹ ਰਹੇ ਹੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਉੱਥੇ ਡਿਊਟੀ ਮੈਜਿਸਟਰੇਟ ਹਾਜ਼ਰ ਸੀ ਔਰ ਡਿਊਟੀ ਮੈਜਿਸਟਰੇਟ ਨੇ ਕੋਈ ਆਰਡਰ ਨਹੀਂ ਦਿੱਤੇ ਬਲਕਿ ਉਹਨੇ ਇਹ ਗੱਲ ਕਹੀ ਆ ਵੀ ਪੀਸਫੁਲ ਡੈਮੋਨਸਟ੍ਰੇਸ਼ਨ ਆ ਵਿਚ ਇਜ਼ ਦੇਅਰ ਲੈਜੀਟੀਮੇਟ ਰਾਈਟ ਟੂ ਪ੍ਰੋਟੈਸਟ ਉਹ ਪੀਸਫੁਲੀ ਬੈਠੇ ਆ ਕਾਮ ਬੈਠੇ ਆ ਆਪਣਾ ਪਾਠ ਪੂਜਾ ਕਰ ਰਹੇ ਆ ਮਾਲਾ ਫੇਰ ਰਹੇ ਆ ਇਹ ਗੱਲ ਨਾਲ ਦੀ ਨਾਲ ਸਾਈਮਲਟੇਨੀਅਸਲੀ ਸਿੱਟ ਦੇ ਵੀ ਇਨਫੋਰਮੇਸ਼ਨ 'ਚ ਆਈ ਆ ਵਿਚ ਇਜ਼ ਰਿਕਾਰਡਿਡ ਵਿਚ ਇਜ਼ ਇਨ ਦੀ ਪਬਲਿਕ ਵਿਊ ਤੋ ਇਸ ਕਰਕੇ ਮਤਲਬ ਦੋਸ਼ੀ ਤਾਂ ਕੋਈ ਹੋਰ ਹੀ ਆ ਕਿਸੇ ਜਗ੍ਹਾ ਆਰਡਰ ਤਾਂ ਉਸਨੂੰ ਹੋਏ ਆ ਹੀ ਸਬਾਰਡੀਨੇਟ ਜਿਹੜਾ ਆਈ ਜੀ ਆ ਸਬਾਰਡੀਨੇਟ ਆ ਇਸੇ ਤਰ੍ਹਾਂ ਡੀ ਜੀ ਪੀ ਸਬਾਰਡੀਨੇਟ ਆ ਆਰਡਰ ਆਏ ਆ ਡੀ ਜੀ ਪੀ ਨੂੰ ਡੀ ਜੀ ਪੀ ਨੇ ਫਰਦਰ ਕਨਵੇ ਕੀਤੇ ਆ ਵੀ ਜਾ ਕੇ ਗੋਲੀ ਚਲਾ ਕੇ ਧਰਨਾ ਚੁਕਵਾ ਦਿਉ ਔਰ ਰਾਤ ਨੂੰ ਇੱਕ ਹੋਰ ਇੰਪੋਰਟੈਂਟ ਗੱਲ ਰਾਤ ਦੇ 2 ਵਜੇ 1 ਤੋਂ 2 ਵਜੇ ਦੇ ਵਿਚਕਾਰ ਸਾਰੀਆਂ ਡਿਸਪੈਂਸਰੀਸ ਫਰੀਦਕੋਟ ਕੋਟਕਪੂਰਾ ਔਰ ਸਾਰੇ ਆਲੇ ਦੁਆਲੇ ਦੀਆਂ ਜਿਹੜੇ ਡਾਕਟਰਸ ਆ ਦੇ ਵਰ ਸਮਨਡ ਉਹਨਾਂ ਨੂੰ ਆਰਡਰ ਹੋਇਆ ਵੀ ਤੁਸੀਂ ਪਹੁੰਚੋ ਡਿਸਪੈਂਸਰੀ ਦੇ ਵਿੱਚ ਕਿਉਂ ਪਹੁੰਚੋ ਵੀ ਡਿਸਪੈਂਸਰੀ ਦੇ ਵਿੱਚ ਕਾਹਦੇ ਲਈ ਪਹੁੰਚੋ ਡਿਸਪੈਂਸਰੀਆਂ ਦੇ ਵਿੱਚ ਕਾਹਦੇ ਲਈ ਤੁਸੀਂ ਅਲਰਟ ਕਰ ਰਹੇ ਹੋ ਡਿਸਪੈਂਸਰੀ ਵੀ ਅਸੀਂ ਗੋਲੀ ਚਲਾਉਣੀ ਆ ਇੱਥੇ ਬੰਦੇ ਮਾਰਨੇ ਆ ਅਸੀਂ ਔਰ ਲਾਸ਼ਾਂ ਆਉਣਗੀਆਂ ਇੱਥੇ ਔਰ ਇੱਥੇ ਜ਼ਖਮੀ ਆਉਣਗੇ ਇਟ ਇਜ਼ ਅ ਵੈਰੀ ਦੇਖੋ ਰਣਜੀਤ ਸਿੰਘ ਕਮਿਸ਼ਨ ਨੂੰ ਪੜ੍ਹੋ ਔਰ ਉਸ ਤੋਂ ਪਹਿਲਾਂ ਬੈਠੇ ਆ ਡੀ ਜੀ ਪੀ ਸਾਹਿਬ ਇਹਨਾਂ ਨੇ ਕਾਰਜੂ ਕਮਿਸ਼ਨ ਬਣਾਇਆ ਸੀ ਕਾਰਜੂ ਕਮਿਸ਼ਨ ਦੇ ਵਿੱਚ ਵੀ ਫਾਈਂਡਿੰਗ ਆਲਮੋਸਟ ਉਹੀ ਆ ਡਿਟੇਲ ਦਾ ਫਰਕ ਆ ਔਰ ਇਸੇ ਤਰੀਕੇ ਨਾਲ ਜੋਰਾ ਸਿੰਘ ਕਮਿਸ਼ਨ ਜਿਹੜਾ ਇਹਨਾਂ ਨੇ ਆਪ ਬਣਾਇਆ ਸੀ ਔਰ ਬਾਅਦ 'ਚ ਉਸ ਦੀ ਤੌਹੀਨ ਕੀਤੀ ਜੋ ਅਮਰਿੰਦਰ ਸਿੰਘ ਨੇ ਹੁਣੇ ਅਨਾਊਂਸ ਕੀਤਾ ਤੋ ਅੱਜ ਜ਼ਰੂਰ ਜਿਹੜੀ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਆ ਉਹ ਲੈਂਡਮਾਰਕ ਆ ਮਾਫ਼ ਕਰਨਾ ਉਸ ਨੂੰ ਮਾਈਨੂਟਲੀ ਪੜ੍ਹ ਲਓ ਉਸ ਨੂੰ ਮਾਈਨੂਟਲੀ ਐਗਜ਼ਾਮਿਨ ਕਰ ਲਓ ਕਿਸੇ ਵੀ ਹਾਲਤ ਦੇ ਵਿੱਚ ਉਹ ਇਰੈਸ਼ਨਲ ਨਹੀਂ ਹੈ ਉਹ ਪ੍ਰੇਜੁਡਿਸ ਨਹੀਂ ਹੈ ਉਹ ਬਾਇਸ ਨਹੀਂ ਹੈ ਉਸ ਦੇ ਵਿੱਚ ਹਰ ਚੀਜ਼ ਦੇ ਉੱਤੇ ਐਵੀਡੈਂਸ ਦਿੱਤਾ ਉਸ ਦੇ ਵਿੱਚ ਹਰ ਚੀਜ਼ ਦੇ ਉੱਤੇ ਰੈਸ਼ਨੈਲਿਟੀ ਦਿੱਤੀ ਆ ਰੀਜ਼ਨ ਦਿੱਤਾ ਲੌਜਿਕ ਦਿੱਤਾ ਔਰ ਲਾਅ ਦਾ ਮਤਲਬ ਹੀ ਇਜ਼ ਅ ਫਾਰਮਲ ਜਸਟਿਸ ਆਫ ਦੀ ਹਾਈ ਕੋਰਟ ਠੀਕ ਠੀਕ ਹੈ ਠੀਕ ਹੈ ਐਂਡ ਹੀ ਇਜ਼ ਅ ਵੈਰੀ ਇੰਪਾਰਸ਼ਲ ਐਂਡ ਅ ਜੁਡੀਸ਼ੀਅਸ ਮਾਈਂਡ ਰਿਪਲ ਬੇਟਾ ਤੁਹਾਡੀ ਸਰਕਾਰ ਤੇ ਵਾਰ-ਵਾਰ ਇਹ ਸਵਾਲ ਪੁੱਛੇ ਜਾ ਰਹੇ ਸੀਗੇ ਕਿ ਤੁਹਾਡੀ ਸਰਕਾਰ ਇਸ ਮਾਮਲੇ 'ਚ ਕੁਝ ਕਰਦੀ ਨਹੀਂ ਪਈ ਸੀ ਹੁਣ ਤੁਹਾਡੀ ਸਰਕਾਰ ਤੇ ਸਵਾਲ ਇਹ ਆ ਰਿਹਾ ਕਿ ਚੋਣਾਂ ਨੇੜੇ ਆ ਕੇ ਤੁਸੀਂ ਇਹ ਸਾਰੀਆਂ ਚੀਜ਼ਾਂ ਤੇਜ਼ ਕਰਤੀਆਂ ਹੈਗੀਆਂ ਸਵਾਲ ਇਹ ਹੈਗਾ ਬਾਦਲਾਂ ਦੇ ਕਰੀਬੀਆਂ ਨੂੰ ਤੁਸੀਂ ਹੱਥ ਪਾਉਣਾ ਸ਼ੁਰੂ ਕੀਤਾ ਇਸ ਲਈ ਇਹ ਸਟੇਟਮੈਂਟ ਆ ਰਹੀ ਹੈ ਦੇਖੋ ਜਿਹੜੀ ਇਹ ਸਟੇਟਮੈਂਟ ਹੈ ਇਹ ਬਿਲਕੁਲ ਜਿਹੜੀ ਹੈ ਇੱਕ ਪੋਲੀਟੀਕਲ ਸਟੇਟਮੈਂਟ ਹੈ ਇਹ ਵਿਰੋਧੀਆਂ ਵੱਲੋਂ ਸਟੇਟਮੈਂਟ ਆ ਅਸੀਂ ਪਹਿਲੇ ਦਿਨ ਇਹੀ ਗੱਲ ਕਹੀ ਕਿ ਜਿਹੜਾ ਸਰਕਾਰ ਹੈ ਉਹ ਸੂਬੇ ਦੀ ਡਿਵੈਲਪਮੈਂਟ ਲਈ ਕੰਮ ਕਰੇਗੀ ਔਰ ਜਿਹੜਾ ਕਾਨੂੰਨ ਹੈ ਉਹ ਆਪਣਾ ਕੰਮ ਨਹੀਂ ਮੈਂ ਸਵਾਲ ਕਰ ਰਿਹਾ ਸੀ ਐਸਆਈਟੀ ਬਾਦਲਾਂ ਦੇ ਕਰੀਬੀਆਂ ਨੂੰ ਹੱਥ ਪਾਉਣ ਲੱਗੀ ਹੈ ਇਸ ਲਈ ਪ੍ਰਕਾਸ਼ ਸਿੰਘ ਬਾਦਲ ਦੀ ਸਾਬਕਾ ਮੁੱਖ ਮੰਤਰੀ ਦੀ ਇਹ ਸਟੇਟਮੈਂਟ ਆਈ ਹੈ ਮੈਂ ਕਿਹਾ ਉਹੀ ਤਾਂ ਗੱਲ ਕਹਿ ਰਿਹਾ ਵੀ ਉਹ ਜਿਹੜੀ ਹੈ ਉਹ ਜਿਹੜੀ ਉਹਨਾਂ ਦੀ ਸਟੇਟਮੈਂਟ ਆ ਉਸ ਨੂੰ ਰਾਜਨੀਤਿਕ ਤੌਰ 'ਤੇ ਵੇਖਿਆ ਜਾ ਰਿਹਾ ਕੋਈ ਵੀ ਜਿਹੜਾ ਹੈ ਸੂਝਵਾਨ ਵਿਅਕਤੀ ਹੈ ਇਸ ਸਟੇਟਮੈਂਟ ਨੂੰ ਕਿਸੇ ਵੀ ਤਰੀਕੇ ਨਾਲ ਠੀਕ ਇਸ ਕਰਕੇ ਨਹੀਂ ਮੰਨ ਸਕਦਾ ਦੇਖੋ ਗੱਲਾਂ ਯਾਨੀ ਕਿ ਬਾਦਲ ਸਾਹਿਬ ਨੂੰ ਗ੍ਰਿਫਤਾਰੀ ਦਾ ਕੋਈ ਡਰ ਨਹੀਂ ਹੈਗਾ ਆਪਣੇ ਪੈਨਲ ਦੇ ਵਿੱਚ ਬਾਦਲ ਸਾਹਿਬ ਨੂੰ ਗ੍ਰਿਫਤਾਰੀ ਦਾ ਕੋਈ ਡਰ ਨਹੀਂ ਹੈਗਾ ਮੈਨੂੰ ਥੋੜਾ ਜਿਹਾ ਵਕਤ ਦੇ ਦਿਓ ਮੈਂ ਆਪਣੇ ਇਸ ਡਿਸਕਸ਼ਨ ਦੇ ਵਿੱਚ ਜਿਹੜੀ ਗੱਲ ਮੇਨ ਤੌਰ ਤੇ ਉੱਭਰ ਕੇ ਸਾਹਮਣੇ ਆਈ ਹੈ ਉਹ ਇਹੀ ਹੈ ਕਿ ਜਦੋਂ ਵੀ ਕੋਈ ਉੱਥੇ ਐਕਸ਼ਨ ਪੁਲਿਸ ਵੱਲੋਂ ਕਰਨਾ ਹੁੰਦਾ ਜਾਂ ਤਾਂ ਉਹ ਮੈਜਿਸਟਰੀਅਲ ਜਿਹੜੀ ਹੈ ਆਰਡਰ ਹੁੰਦੇ ਨੇ ਤੇ ਜਾਂ ਰਾਜਨੀਤਿਕ ਹੁਕਮ ਹੁੰਦੇ ਨੇ ਹੁਣ ਦੋਨਾਂ ਚੀਜ਼ਾਂ ਦੇ ਵਿੱਚ ਜਿਹੜੀ ਇਨਕੁਆਇਰੀ ਦਾ ਕਹਿੰਦੀ ਹੈ ਇਨਕੁਆਇਰੀ ਦੇ ਵਿੱਚ ਇੱਕ ਆਰਡਰ ਤੱਕ ਕਲੀਅਰ ਹੈ ਕੋਈ ਮੈਜਿਸਟਰੀਅਲ ਆਰਡਰ ਹੋਏ ਨਹੀਂ ਹੈ ਤਾਂ ਇਸ ਲਈ ਫਿਰ ਸਿੱਧੇ ਦੇ ਤੌਰ ਤੇ ਕਿਹਾ ਹੀ ਜਾ ਸਕਦਾ ਕਿ ਇਸ ਦੇ ਉੱਤੇ ਰਾਜਨੀਤਿਕ ਆਰਡਰ ਹੋਏ ਸਨ ਔਰ ਸਰਕਾਰ ਵੱਲੋਂ ਆਰਡਰ ਹੋਏ ਸਨ ਮੁੱਖ ਮੰਤਰੀ ਸਾਹਿਬ ਵੱਲੋਂ ਰਾਜਨੀਤਿਕ ਆਰਡਰ ਤੇ ਔਰ ਦੂਜੀ ਗੱਲ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਜਿਹੜੀ ਆ ਉਹ ਵਿਦ ਸਬੂਤਾਂ ਨਾਲ ਇਹ ਦੱਸ ਰਹੀ ਹੈ ਕਿ ਕਿਸ ਵੇਲੇ ਉੱਥੋਂ ਜਿਹੜਾ ਮਨਤਾਰ ਸਿੰਘ ਬਰਾੜ ਦੇ ਥਰੂ ਔਰ ਜਿਹੜਾ ਗਗਨਦੀਪ ਸਿੰਘ ਬਰਾੜ ਜਿਹੜੇ ਉਸ ਵੇਲੇ ਪ੍ਰਿੰਸੀਪਲ ਸੈਕਟਰੀ ਸਨ ਉਹ ਮੁੱਖ ਮੰਤਰੀ ਸਾਹਿਬ ਦੇ ਔਰ ਉਹਨਾਂ ਨਾਲ ਗੱਲ ਕਰਵਾਈ ਔਰ ਰਾਤ ਨੂੰ ਜਿਹੜੀ ਹੈ ਉਹ ਚੀਜ਼ ਰਿਕਾਰਡ 'ਤੇ ਆਈ ਸੋ ਇਸ ਕਰਕੇ ਕਿਸੇ ਗੱਲ ਤੋਂ ਭੱਜਣਾ ਫਿਰ ਦੂਸਰੀ ਗੱਲ ਜਿਹੜੀ ਤਾਰਨੀ ਸਾਹਿਬ ਵਾਰ-ਵਾਰ ਗੱਲ ਕਰ ਰਹੇ ਨੇ ਦੇਖੋ ਗੱਲ ਅੱਜ ਪ੍ਰਕਾਸ਼ ਸਿੰਘ ਬਾਦਲ ਹਰਾ ਨੇ ਜਿਹੜੀ ਆ ਕੇ ਇਸ ਤਰ੍ਹਾਂ ਪੰਜਾਬ ਦੇ ਲੋਕਾਂ ਦੇ ਵਿੱਚ ਜਿਹੜਾ ਇਹਨਾਂ ਨੇ ਸ਼ਹੀਦ ਦੀ ਗੱਲ ਕੀਤੀ ਹੈ ਇੱਕ ਡਰਾਮਾ ਰਚਣ ਦੀ ਕੋਸ਼ਿਸ਼ ਕੀਤੀ ਆ ਔਰ ਭੋਲੇ ਭਾਲੇ ਲੋਕਾਂ ਦੇ ਵਿੱਚ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਸ਼ਾਇਦ ਉਹੀ ਪੁਰਾਣਾ ਸਮਾਂ
ਜਦੋਂ ਮੈਂ ਕਰਦਾ ਸੀ ਤਾਂ ਸਾਰੇ ਇਕੱਠੇ ਹੋ ਕੇ ਇੱਕ ਪੰਜਾਬ ਦੇ ਵਿੱਚ ਅੱਗ ਬਾਲਣ ਦੇ ਯਤਨ ਕਰਦੇ ਸਨ। ਪਰ ਇਹ ਵਕੀਲ ਨੇ, ਇਹਨਾਂ ਨੂੰ ਪਤਾ ਜੀ ਕੋਈ ਇਹਨਾਂ ਨੂੰ ਜੇ ਸੱਚੇ ਨੇ ਤਾਂ ਇਹ ਆਪਦੀ ਅਦਾਲਤ ਚਾਰਾਗੋਈ ਕਰ, ਬਲੈਂਕਟ ਤੇ ਲਗਾਈ ਕਰ, ਇਹਨਾਂ ਕੋਲੇ ਉਹ ਅਧਿਕਾਰ। ਦੋਨਾਂ ਪਾਰਟੀਆਂ ਬਹੁਤ ਟਾਈਮ ਲੈ ਰਹੀਆਂ। ਇਕਬਾਲ ਸਿੰਘ, ਇਕਬਾਲ ਸਿੰਘ, ਮੈਂ ਆਮ ਆਦਮੀ ਪਾਰਟੀ ਦਾ ਵਿਊ ਦੁਬਾਰਾ ਜਾਣਨਾ ਚਾਹੂੰਗਾ। ਤੁਸੀਂ ਵਾਰ ਵਾਰ ਇਹ ਕਹਿ ਰਹੇ ਹੋ ਕਿ ਦੋਨੋਂ ਜਾਣੇ ਡਰਾਮਾ ਕਰਦੇ ਪਏ ਹੈਗੇ। ਹੁਣ ਜਦੋਂ ਲੋਕ ਮੁੱਦਿਆਂ ਦੀ ਗੱਲ ਹੋਣੀ ਹੈ, ਲੋਕਾਂ ਦੇ ਮੁੱਦਿਆਂ ਦੀ ਗੱਲ ਹੋਣੀ ਹੈ, ਤਾਂ ਇਹ ਸਿਆਸਤ ਆ ਜਿਹੜੀ ਉਹ ਚੋਣਾਂ ਨੇੜੇ ਹੋਰ ਉਬਾਲਾ ਕਿਉਂ ਖਾਣ ਲੱਗ ਪਈ ਹੈ? ਨਹੀਂ ਦੇਖੋ ਜੀ, ਹੁਣ ਮਿੱਡਾ ਸਾਹਿਬ ਨੇ ਕਿਹਾ ਵੀ ਕਾਨੂੰਨ ਆਪਣਾ ਕੰਮ, ਜੇ ਕਾਨੂੰਨ ਆਪਣਾ ਕੰਮ ਕਰਦਾ ਹੁੰਦਾ ਤਾਂ 302 ਦਾ ਪਰਚਾ ਦਰਜ ਹੋਇਆ ਹੋਵੇ ਅਤੇ ਉਹਨੂੰ ਮੁੱਖ ਦੋਸ਼ੀਆਂ ਨੂੰ ਫੜਨ ਨੂੰ 2 ਸਾਲ ਥੋੜ੍ਹੀ ਨਾ ਲੱਗਦੇ। ਕਿਸੇ ਗਰੀਬ ਦਾ ਹੋਵੇ ਜਾਂ ਤੁਸੀਂ ਜਦੇ ਟੰਗ ਦਿੰਦੇ, ਤੀਏ ਦਿਨ ਉਹਨੂੰ ਜਾਣਾ ਪੈਂਦਾ ਜੇਲ੍ਹ, ਉਹ ਤੋਂ ਬਾਅਦ ਫਰਦਰ ਇਨਵੈਸਟੀਗੇਸ਼ਨ ਚੱਲਦੀ ਹੈ। ਇਸ ਕਰਕੇ ਇਹਦੇ ਵਿੱਚ ਵੱਡੇ ਮਗਰਮੱਛ ਤੇ ਇਹਨਾਂ ਨੂੰ ਸੇਕ ਆਉਂਦਾ ਸੀ ਤੇ ਇਹਨਾਂ ਨੇ ਪੋਲੀਟੀਕਲ ਮੈਰਿਜ ਲੈਣੀ ਸੀਗੀ, ਇਸ ਕਰਕੇ ਇਹਨੂੰ ਖਿੱਚ ਕੇ ਵੋਟਾਂ ਤੱਕ ਲੈ ਕੇ ਆਏ ਆ। ਕਾਂਗਰਸ ਪੋਲੀਟੀਕਲ ਮਾਇਲੇ ਲੈਣਾ ਚਾਹੁੰਦੀ? ਬਿਲਕੁਲ ਬਿਲਕੁਲ ਜੀ, ਕਿਉਂਕਿ ਪਿਛਲੀ ਵਾਰ ਵੀ ਇਹਨਾਂ ਨੇ ਪੋਲੀਟੀਕਲ ਮੈਰਿਜ ਲੈਣ ਨੂੰ ਬਾਦਲਾਂ ਨੂੰ ਅੰਦਰ ਕੀਤਾ ਸੀ, ਹਫਤਾ ਨਹੀਂ ਇਹ ਅੰਦਰ ਰੱਖ ਸਕੇ ਕਿਉਂਕਿ ਐਵੀਡੈਂਸ ਹੀ ਨਹੀਂ ਪੇਸ਼ ਕਰਦੇ ਉਹਨਾਂ ਨੂੰ। ਅਸੀਂ ਪੋਲੀਟੀਕਲੀ ਕਮਜ਼ੋਰ ਹੀ ਕਦੋਂ ਆ ਜਿਹੜੀ ਮਾਇਲੇ ਲਵਾਂਗੇ? ਅਸੀਂ ਪੋਲੀਟੀਕਲੀ ਵੈਸੇ ਹੀ ਕਮਜ਼ੋਰ। ਡਰਾਮਾ ਉਹੀ ਹੋ ਰਿਹਾ, ਇਹਨਾਂ ਨੇ ਇੱਕ ਵਾਰ ਜੇਲ੍ਹ ਪਹੁੰਚਾ ਦੇਣੇ, ਉਹ ਤੋਂ ਬਾਅਦ ਚਲਾਨ ਪੇਸ਼ ਨਹੀਂ ਹੋਣਾ, ਜਮਾਨਤ ਨਾਲ ਲੈ। ਦੇਖੋ ਜੀ, ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਆਰਡਰ ਜ਼ਿਲ੍ਹਿਆਂ ਵਾਲੇ ਬਾਗ 'ਚ ਕੀ ਸੀ? ਆਰਡਰ ਹੀ ਦਿੱਤਾ ਸੀ ਜਨਰਲ ਅਡਵਾਇਰ ਨੇ, ਪੁਲਿਸ ਵਾਲਿਆਂ ਦਾ ਕੋਈ ਨੌ ਲੈਂਦਾ ਅੱਜ ਤੱਕ? ਜਨਰਲ ਅਡਵਾਇਰ ਦਾ ਹੀ ਨੌ ਲੈਂਦਾ ਨਾ, ਇਸ ਕਰਕੇ ਆਰਡਰ ਕਿਹਨੇ ਦਿੱਤੇ ਸੀ? ਉਹ ਨਹੀਂ ਲੈਂਦਾ ਕੋਈ ਕੰਪੈਰੀਜ਼ਨ ਨਾ ਕਰੀਏ, ਇਦਾਂ ਕੰਪੈਰੀਜ਼ਨ ਨਾ ਕਰੀਏ। 2022 ਆ ਰਿਹਾ ਹੈ, ਬ੍ਰੇਕ ਤੋਂ ਵਾਪਸ ਆ ਰਹੇ ਹਾਂ, ਬ੍ਰੇਕ ਤੋਂ ਵਾਪਸ ਆ ਰਹੇ ਹਾਂ। SIT ਦੀ ਭੂਮਿਕਾ ਕੀ ਰਹੇਗੀ? SIT ਕਿਸ ਤਰੀਕੇ ਨਾਲ ਜਾਂਚ ਕਰ ਰਹੀ ਹੈਗੀ ਹੈ? ਜਦੋਂ SIT ਜਾਂਚ ਕਰਦੀ ਹੈਗੀ ਹੈ ਅਤੇ SIT ਜਦੋਂ ਸਾਬਕਾ DGP ਨੂੰ ਵੀ ਤਲਬ ਕਰ ਲਵੇ, ਉਹਨਾਂ ਨੂੰ ਵੀ ਸਮਨ ਕਰ ਲਵੇ, ਅਤੇ ਫਿਰ ਜਦੋਂ IG ਨੂੰ ਗ੍ਰਿਫਤਾਰ ਕਰ ਲਵੇ, ਤਾਂ ਫਿਰ ਉਦੋਂ ਸਵਾਲ ਉੱਠਣੇ ਲਾਜ਼ਮੀ ਹੈਗੇ ਆ ਕਿ ਜਦੋਂ ਛਾਪੇ ਵਾਚਣ ਤਾਂ ਫਿਰ ਉਦੋਂ ਸਵਾਲ ਉੱਠਣੇ ਲਾਜ਼ਮੀ ਹੈ। ਪ੍ਰਕਾਸ਼ ਸਿੰਘ ਬਾਦਲ ਇਹ ਬਿਆਨ ਕਿਉਂ ਦੇ ਰਹੇ ਆ? ਬ੍ਰੇਕ ਤੋਂ ਵਾਪਸ ਆ ਰਹੇ ਆ। ਵਾਲਿਕੋ ਪੁੱਛ ਰਹੇ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਗ੍ਰਿਫਤਾਰੀ ਵਾਲੀ ਸਟੇਟਮੈਂਟ ਪਿੱਛੇ ਕਿਹੜੀ ਸਿਆਸਤ? ਡਾਕਟਰ ਲੋ ਮੈਂ ਆ ਰਿਹਾ, ਸਤਿ ਸ਼੍ਰੀ ਅਕਾਲ ਜੀ, ਮੈਨੂੰ ਇੱਕ ਸਵਾਲ ਦਾ ਜਵਾਬ ਦਿਓ ਤੁਸੀਂ। ਸਾਬਕਾ SSP ਚਰਨਜੀਤ ਸ਼ਰਮਾ, IG ਪਰਮਰਾਜ ਉਮਰਾਨੰਗਲ, ਉਸ ਤੋਂ ਬਾਅਦ ਸਮੇਤ ਸੈਣੀ ਨੂੰ ਤਲਬ ਕਰਨਾ, ਇੱਕ ਫਰੀਦਕੋਟ ਦੇ ਇਲਾਕੇ ਵਿੱਚ ਛਾਪੇ ਵੱਜਣੇ, ਇਹਨਾਂ ਚਾਰਾਂ ਦੇ ਵਿੱਚੋਂ ਤੁਹਾਨੂੰ ਵੱਡੀ ਗੱਲ ਕਿਹੜੀ ਲੱਗਦੀ ਹੈ? ਜਾਂ ਪੰਜਵੀਂ ਗੱਲ, ਕੈਪਟਨ ਅਮਰਿੰਦਰ ਸਿੰਘ ਦਾ ਬਿਆਨ, ਇਹਨਾਂ ਪੰਜ ਚੀਜ਼ਾਂ ਦੇ ਵਿੱਚੋਂ ਕਿਹੜੀ ਵੱਡੀ ਗੱਲ ਲੱਗਦੀ ਹੈ ਕਿ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਇਹ ਬਿਆਨ ਦੇਣੇ ਪਏ? ਇਹਦੇ 'ਚ ਜਿਹੜਾ ਸਾਰੇ ਤੋਂ ਵੱਡੀ ਗੱਲ ਹੈਗੀ ਹੈ ਕਿ ਜਿਹੜਾ ਰਣਜੀਤ ਸਿੰਘ ਕਮਿਸ਼ਨ ਹੈਗੀ ਹੈ ਉਹਦੀ ਰਿਪੋਰਟ ਹੈਗੀ ਹੈ, ਜਿਹੜਾ ਸਾਡਾ ਕਮਿਸ਼ਨ ਸੀ ਕਾਰਜੋ ਕਮਿਸ਼ਨ ਉਹਦੀ ਰਿਪੋਰਟ ਹੈਗੀ ਹੈ, ਉਹਦੇ ਅਨੁਸਾਰ ਸਾਫ਼ ਸਾਰਿਆਂ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਉਸ ਮੱਦੇਨਜ਼ਰ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸਿੱਟ ਜਿਹੜੀ ਹੈਗੀ ਆਪਣੀ ਅਗਲੀ ਕਾਰਵਾਈ ਕਰ ਰਹੀ। ਨਹੀਂ, ਸ਼ਸ਼ੀ ਕਾਂਤ ਜੀ, ਜਦੋਂ ਬਾਦਲ ਸਾਹਿਬ ਇਹ ਗੱਲ ਕਹਿੰਦੇ ਆ ਕਿ ਪੌੜੀਆਂ ਬਣਾਈਆਂ ਜਾ ਰਹੀਆਂ, ਪੌੜੀਆਂ ਬਣਾ ਕੇ ਉੱਥੇ ਪਹੁੰਚਿਆ ਜਾ ਰਿਹਾ, ਮੇਰਾ ਸਵਾਲ ਇਸ ਕਰਕੇ, ਮੈਂ ਉਹੀ ਗੱਲ ਕਹਿ ਰਿਹਾ, ਪਹਿਲੇ ਆਇਆ ਚਰਨਜੀਤ ਦਾ, ਉਹਦੇ ਬਾਅਦ ਆਇਆ ਪਰਮਾ ਉਮਰਾਨੰਗਲ ਦਾ, ਤੇ ਜਿਹੜੇ ਵੀ ਸਟੈਪਸ ਹੈਗੇ ਨੇ ਕਨੈਕਟ ਕਰਦੇ ਹੋਏ ਸਿੱਟ ਜਿਹੜਾ ਹੈਗਾ ਸਹੀ ਕੰਮ ਕਰ ਰਹੀ ਹੈਗੀ ਹੈ, ਜਿਹੜਾ ਵੀ ਸਹੀ ਬੰਦਾ ਉਹਨਾਂ ਦੇ ਇਨਵੈਸਟੀਗੇਸ਼ਨ 'ਚ ਆ ਰਿਹਾ ਹੈਗਾ। ਸਾਰਿਆਂ ਤੋਂ ਵੱਡੀ ਗੱਲ ਹੈਗੀ ਹੈ ਕਿ ਉਹ ਛੱਡਣ ਦੇ ਮੂਡ 'ਚ ਨਹੀਂ ਹੈਗੇ ਨੇ। ਮੈਂ ਇਹੀ ਤਾਂ ਸਵਾਲ ਕਰ ਰਿਹਾ, ਉਮਰਾਨੰਗਲ ਦੀ ਗ੍ਰਿਫਤਾਰੀ ਦਾ ਸੇਕ ਹੈ ਜਾਂ ਸੁਮੇਸ਼ ਸੈਣੀ ਨੂੰ ਤਲਬ ਕਰਨ ਦਾ ਸੇਕ ਹੈ? ਇਹ ਸਾਰਾ ਸੇਕ ਹੈਗਾ, ਪਹਿਲਾਂ SP ਦੀ ਚਰਨਜੀਤ ਦੀ ਸੇਕ ਲੱਗਿਆ, ਉਹਦੇ ਬਾਅਦ ਜਿਹੜਾ ਹੈਗਾ ਉਮਰਾਨੰਗਲ ਦਾ, ਹੁਣ ਸੁਮੇਸ਼ ਸੈਣੀ ਨੂੰ ਕੀਤਾ ਹੈਗਾ। ਤੇ ਹਾਂ, ਜਿਹੜੀ ਪੋਲੀਟੀਕਲ ਲੀਡਰਸ਼ਿਪ ਹੁੰਦੀ ਹੈ, ਜਾਂ ਤਾਂ ਤੁਸੀਂ ਕਹਿ ਦਿਓ ਵਾਈਕੇਰੀਅਸਲੀ ਰਿਸਪੋਂਸਿਬਲ ਹੈਗੀ ਹੈ, ਜਾਂ ਕਹਿ ਦਿਓ ਡਾਇਰੈਕਟਲੀ ਰਿਸਪੋਂਸਿਬਲ ਹੈਗੀ ਹੈ, ਤਾਂ ਕੋਈ ਨਾ ਕੋਈ ਗਲਤੀ ਆਉਂਦੀ ਹੈ। ਮੈਂ ਇਸ ਤੋਂ ਅਗਲਾ ਸਵਾਲ ਵੀ ਕਰਨਾ ਚਾਹੁੰਦਾ ਤੁਹਾਨੂੰ ਜੀ, SIT ਕੋਈ ਸਰਕਾਰੀ ਗਵਾਹ ਤਾਂ ਨਹੀਂ ਪੈਦਾ ਕਰ ਰਹੀ? ਕੋਈ ਵੱਡੀ ਗੱਲ ਨਹੀਂ ਹੈਗੀ, ਇਨਵੈਸਟੀਗੇਸ਼ਨ ਚੱਲ ਰਿਹਾ ਹੈਗਾ, ਸਰਕਾਰੀ ਗਵਾਹ ਜ਼ਰੂਰ ਆ ਸਕਦਾ, ਹਾਂ ਪੋਸੀਬਿਲਿਟੀ ਪੂਰੀ ਹੈਗੀ ਹੈ ਇਹਦੀ, ਇਸ ਤਰ੍ਹਾਂ ਤੁਸੀਂ ਡਿਨਾਈ ਨਹੀਂ ਕਰ ਸਕਦੇ ਕਿ ਉਹ ਪੋਸੀਬਿਲਿਟੀ ਨਹੀਂ ਹੋ ਸਕਦੀ ਹੈਗੀ। ਉਹਨਾਂ ਨੂੰ ਆਪਣਾ ਐਵੀਡੈਂਸ ਚਾਹੀਦੀ ਹੈ, ਉਹਨਾਂ ਨੂੰ ਆਪਣੇ ਗਵਾਹ ਚਾਹੀਦੇ ਹੈਗੇ। ਇਸ ਗੱਲ ਤੋਂ ਡਰ ਲੱਗਦਾ ਹੈਗਾ, ਇਸ ਗੱਲ ਤੋਂ ਡਰ ਲੱਗਦਾ ਕਿ ਸਰਕਾਰੀ ਗਵਾਹ ਨਾ ਪੈਦਾ ਹੋ ਜਾਵੇ ਕੋਈ? ਬਿਲਕੁਲ ਨਹੀਂ, ਬਿਲਕੁਲ ਨਹੀਂ। ਦੇਖੋ, ਗੱਲ ਇਹ ਹੈਗੀ ਹੈ ਕਿ ਪੁਲਿਸ ਸਿੱਟ ਵਾਲੀ ਜਿਹੜੀ ਗੱਲ ਹੈਗੀ ਹੈ, ਕੋਈ ਹਾਲੇ ਇਹ ਨਹੀਂ ਹੈਗਾ, ਕੋਈ ਚਲਾਨ ਨਹੀਂ ਪੇਸ਼ ਹੋ ਗਿਆ ਵੀ ਕੌਣ ਕੌਣ ਦੋਸ਼ੀ ਹੈਗਾ, ਕੌਣ ਕੌਣ ਨਹੀਂ ਹੈਗਾ। ਹਾਲੇ ਤਾਂ ਇਨਵੈਸਟੀਗੇਸ਼ਨ ਚੱਲ ਰਹੀ ਆ, ਇਨਵੈਸਟੀਗੇਸ਼ਨ ਦੇ ਵਿੱਚ ਬਿਲਕੁਲ ਇਹ ਗੱਲ ਇਹ ਹੈਗੀ ਹੈ ਕਿ ਪੌੜੀਆਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਨੰਬਰ 2, ਜੇ ਇੰਨੀ ਕਲੀਅਰ ਹੋਵੇ ਨਾ ਸਿੱਟ ਜਾਂ ਕੋਈ ਹੋਰ ਵੀ, ਤਾਂ ਇਹ ਜਿਹੜੀਆਂ ਹੈਗੀਆਂ ਸਟੇਟਮੈਂਟਾਂ ਬਿਫੋਰ ਦਾ ਮੈਜਿਸਟਰੇਟ ਕਰਾ ਸਕਦੇ ਆ ਜੇ ਇਹਨਾਂ ਨੂੰ ਜ਼ਿਆਦਾ ਉਹ ਲੱਗਦਾ ਹੋਵੇ। ਹੁਣ ਤਾਂ ਇਹ ਅੰਦਰ ਗੁੜ ਭੰਨਣ ਲੱਗੇ ਵੇ ਹੈਗੇ ਆ, ਕਦੇ ਕਿਸੇ ਨੂੰ ਥ੍ਰੈਟ ਕਰਦੇ ਆ, ਕਦੇ ਕਿਸੇ ਨੂੰ ਥ੍ਰੈਟ ਕਰਦੇ ਆ, ਔਰ ਬਿਲਕੁਲ ਧਮਕੀਆਂ, ਬਿਲਕੁਲ ਧਮਕੀਆਂ, ਔਰ ਸਾਨੂੰ ਕੋਈ ਧਮਕੀਆਂ ਦਾ ਡਰ ਨਹੀਂ ਹੈਗਾ, ਬਿਲਕੁਲ ਕੋਈ ਧਮਕੀਆਂ ਦਾ ਡਰ ਨਹੀਂ ਹੈਗਾ। ਦੇਖੋ, ਜੇ ਤੁਸੀਂ ਕਹਿ ਰਹੇ ਹੋ ਕਿ ਬਾਦਲ ਸਾਹਿਬ ਨਿਰਦੋਸ਼ ਹੈ, ਇਸ ਮਾਮਲੇ ਵਿੱਚ ਬਾਦਲ ਸਾਹਿਬ ਦਾ ਕੀ ਰੋਲ ਹੈ?
ਸੁਖਵੀਰ ਸਿੰਘ ਬਾਦਲ ਨੂੰ ਇਹਨਾਂ ਨੇ ਬੁਲਾਇਆ ਹੁਣ ਹੋਰ ਕੋਆਪਰੇਸ਼ਨ ਕਿਸ ਤਰ੍ਹਾਂ ਦੀ ਚਾਹੀਦੀ ਹੈਗੀ ਆ ਕੀ ਜਿਹੜੀ ਲਾਸਟ ਇਹ ਜਿਹੜਾ ਇਹਨਾਂ ਨੇ ਬੰਬ ਮਾਰਨਾ ਸੀ ਜਾਂ ਬੰਬ ਭੰਨਣਾ ਸੀ ਉਹ ਤਾਂ ਇਹੀ ਸੀ ਨਾ ਵੀ ਅਸੀਂ ਵੱਡੇ ਵੱਡਿਆਂ ਨੂੰ ਅੰਦਰ ਦੇ ਦੇਣਾ ਹੈਗਾ ਔਰ ਬਾਦਲ ਸਾਹਿਬ ਤਿਆਰ ਹੈਗੇ ਆ ਸਾਨੂੰ ਬਿਲਕੁਲ ਇਸ ਗੱਲ ਔਰ ਦੂਜੀ ਗੱਲ ਮੈਂ ਇਹਨਾਂ ਦੇ ਇੱਕ ਐਗਜ਼ੀਕਿਊਟਿਵ ਮੈਜਿਸਟਰੇਟ ਵਾਲੀ ਗੱਲ ਕਰ ਦਵਾਂ ਤੁਸੀਂ ਅੱਜ ਸ਼ਾਇਦ ਸਮੇਤ ਸਿੰਘ ਸੈਣੀ ਦੀ ਸਟੇਟਮੈਂਟ ਪੜ੍ਹੀ ਨਹੀਂ ਹੈਗੀ ਉਸ ਦੇ ਵਿੱਚ ਉਹਨੇ ਕਿਹਾ ਕਿ ਐਗਜ਼ੀਕਿਊਟਿਵ ਮੈਜਿਸਟਰੇਟ ਨੇ ਜਿਹੜੇ ਹੈਗਾ ਉੱਥੇ ਆਰਡਰ ਦਿੱਤੇ ਹੈ ਨੋ ਬਿਲਕੁਲ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਮਿਸਟਰ ਸੈਣੀ ਨੇ ਇਹ ਗੱਲ ਕਹੀ ਹੈ ਕਿ ਐਗਜ਼ੀਕਿਊਟਿਵ ਮੈਜਿਸਟਰੇਟ ਨੇ ਆਰਡਰ ਦਿੱਤਾ ਠੀਕ ਹੈ ਐਗਜ਼ੀਕਿਊਟਿਵ ਮੈਜਿਸਟਰੇਟ ਆਪਦੇ ਪੱਧਰ ਤੇ ਆਰਡਰ ਦਿੰਦਾ ਸਰਕਾਰੀ ਪੱਧਰ ਤੇ ਆਰਡਰ ਨਹੀਂ ਹੁੰਦੇ ਤੁਹਾਡੇ ਮੁਤਾਬਕ ਇਹੀ ਹੈ ਉਹ ਸੀਆਰਪੀਸੀ ਦੇ ਵਿੱਚ ਪ੍ਰੋਵੀਜ਼ਨ ਹੈਗਾ ਕਿ ਐਗਜ਼ੀਕਿਊਟਿਵ ਮੈਜਿਸਟਰੇਟ ਤੋਂ ਉਹਨਾਂ ਨੇ ਪਰਮਿਸ਼ਨ ਲੈਣੀ ਹੈ ਐਗਜ਼ੀਕਿਊਟਿਵ ਮੈਜਿਸਟਰੇਟ ਨੂੰ ਆਰਡਰ ਕੌਣ ਦਿੰਦਾ ਇੱਕ ਮਿੰਟ ਪਲੀਜ਼ ਇੱਕ ਮਿੰਟ ਐਗਜ਼ੀਕਿਊਟਿਵ ਮੈਜਿਸਟਰੇਟ ਸੀਆਰਪੀਸੀ ਦੇ ਮੁਤਾਬਕ ਹੋਲੀ ਸੋਲੀ ਉਹ ਹੈਗਾ ਹੋਲੀ ਸੋਲੀ ਇੱਕ ਮਿੰਟ ਸੁਣੋ ਸਵਾਲ ਸੁਣੋ ਸਵਾਲ ਸੁਣੋ ਤਾਰਲੀ ਸਾਹਿਬ ਜੇ ਐਗਜ਼ੀਕਿਊਟਿਵ ਮੈਜਿਸਟਰੇਟ ਹੋਲੀ ਸੋਲੀ ਸਾਰਾ ਕੁਝ ਚਾਰਜ ਉਹਦੇ ਕੋਲੇ ਹੈਗਾ ਫਿਰ ਤੁਸੀਂ ਕਿਉਂ ਬਿਆਨ ਦੇ ਰਹੇ ਹੋ ਫਿਰ ਤੁਸੀਂ ਕਿਉਂ ਬਿਆਨ ਦੇ ਰਹੇ ਹੋ ਸਾਨੂੰ ਗ੍ਰਿਫਤਾਰ ਨਾ ਕਰ ਲੈਣ ਨਹੀਂ ਨਹੀਂ ਤੁਸੀਂ ਕਿਉਂ ਬਿਆਨ ਦੇ ਰਹੇ ਹੋ ਦੇਖੋ ਸਿੱਟ ਨੇ ਹਾਲੇ ਇਸ ਤਰ੍ਹਾਂ ਦੀ ਕੋਈ ਡੈਕਲਾਰੇਸ਼ਨ ਨਹੀਂ ਦਿੱਤੀ ਵੀ ਐਗਜ਼ੀਕਿਊਟਿਵ ਮੈਜਿਸਟਰੇਟ ਦਾ ਰੋਲ ਸੀ ਜਾਂ ਨਹੀਂ ਸੀ ਤੇ ਫਿਰ ਤੁਸੀਂ ਉਸ ਸਟੇਟਮੈਂਟ ਨੂੰ ਤੁਸੀਂ ਕਿਉਂ ਦੱਸ ਰਹੇ ਹੋ ਸੁਣੋ ਤਾਂ ਸਹੀ ਚਲਾਨ ਪੇਸ਼ ਕੋਈ ਨਹੀਂ ਹੋਇਆ ਜਿਹਦੇ ਤੇ ਸਟੇਟਮੈਂਟਾਂ ਰਿਕਾਰਡ ਹੋ ਕੇ ਸਾਰਾ ਕੁਝ ਔਰ ਰਿਕਾਰਡ ਆ ਗਿਆ ਦੇਖੋ ਜਸਟਿਸ ਜੋਰਾ ਸਿੰਘ ਕਮਿਸ਼ਨ ਨੇ ਗੱਲ ਕਹੀ ਸੀ ਇੱਕ ਮਿੰਟ ਪਲੀਜ਼ ਜਸਟਿਸ ਜੋਰਾ ਸਿੰਘ ਕਮਿਸ਼ਨ ਨੇ ਕਹੀ ਸੀ ਇਹ ਗੱਲ ਇੱਕ ਮਿੰਟ ਮੇਰੀ ਤਾਂ ਸੁਣੋ ਜੀ ਪੋਲੀਟੀਕਲ ਸਟੇਟਮੈਂਟ ਜਿਹੜੀ ਹੈਗੀ ਆ ਕੈਪਟਨ ਸਾਹਿਬ ਦੀ ਸੀ ਲੋਕਾਂ ਨੂੰ ਜਿਹੜਾ ਹੈਗਾ ਖੁਸ਼ ਕਰਨ ਵਾਸਤੇ ਇਹਦਾ ਮਤਲਬ ਧਾਰਨੀ ਸਾਹਿਬ ਦਾ ਮਤਲਬ ਪੋਲੀਟੀਕਲ ਸਟੇਟਮੈਂਟ ਕੈਪਟਨ ਅਮਰਿੰਦਰ ਸਿੰਘ ਨੇ ਦਿੱਤੀ ਪੋਲੀਟੀਕਲ ਸਟੇਟਮੈਂਟ ਤੁਸੀਂ ਦਿੱਤੀ ਤੁਸੀਂ ਨਹੀਂ ਨਹੀਂ ਤੁਸੀਂ ਮੈਨੂੰ ਇਹ ਦੱਸੋ ਵੀ ਮੇਰੀ ਗੱਲ ਤਾਂ ਸੁਣੋ ਪੋਲੀਟੀਕਲ ਸਟੇਟਮੈਂਟ ਦੇ ਕੇ ਸਰਦਾਰ ਕੈਪਟਨ ਅਮਰਿੰਦਰ ਸਿੰਘ ਕੀ ਸਿੱਟ ਨੂੰ ਪ੍ਰਭਾਵਿਤ ਕਰ ਰਹੇ ਆ ਜਾਂ ਉਸ ਉਹਨਾਂ ਨੂੰ ਸਿੱਟ ਦੀ ਜਿਹੜੀ ਸਾਰੀ ਕਾਰਵਾਈ ਕਰ ਰਹੇ ਆ ਅਸੀਂ ਤਾਂ ਹਾਜ਼ਰ ਹਾਂ ਧਾਰਨੀ ਸਾਹਿਬ ਨੂੰ ਬੜੀ ਹੰਬਲੀ ਇਹ ਦੱਸਣਾ ਚਾਹੁੰਦਾ ਹੈ ਕਿ ਉਹ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਥਾਰੋਲੀ ਐਗਜ਼ਾਮਿਨ ਕਰ ਲੈਣ ਮੈਂ ਮੈਨੂੰ ਲਾਇਰ ਦੇ ਤੌਰ ਤੇ ਇਹ ਵੀ ਪਤਾ ਵੀ ਉਹਦੀ ਕੀ ਵੈਲਿਊ ਕਮਿਸ਼ਨ ਅਪਾਇੰਟ ਹੋਇਆ ਜੋਰਾ ਸਿੰਘ ਕਮਿਸ਼ਨ ਕਾਰਜੂ ਕਮਿਸ਼ਨ ਤੇ ਰਣਜੀਤ ਸਿੰਘ ਕਮਿਸ਼ਨ ਜਿਹੜਾ ਕਾਰਜੂ ਕਮਿਸ਼ਨ ਆ ਉਹਨਾਂ ਇਹਨਾਂ ਨੇ ਰਿਕਾਰਡਿੰਗ ਕੀਤੀ ਆ ਉਸ ਦੀ ਉਸ ਦੇ ਵਿੱਚ ਕਿੰਨਾ ਤਿੰਨਾਂ ਕਮਿਸ਼ਨਾਂ 'ਚ ਇਹ ਲਿਖੀ ਗਈ ਆ ਵੀ ਜਿਹੜਾ ਮੈਜਿਸਟਰੇਟ ਆ ਡਿਸਟ੍ਰਿਕਟ ਮੈਜਿਸਟਰੇਟ ਆ ਉੱਥੇ ਜੋ ਵੀ ਉੱਥੇ ਦਾ ਮੈਜਿਸਟਰੇਟ ਆ ਉਸਨੇ ਕੋਈ ਆਰਡਰ ਨਹੀਂ ਦਿੱਤੇ ਬਲਕਿ ਉਹਨੇ ਕਿਹਾ ਪੀਸਫੁਲ ਲੋਕ ਬੈਠੇ ਆ ਸ਼ਾਂਤਮਈ ਬੈਠੇ ਆ ਆਹ ਬੈਠੇ ਡੀ ਜੀ ਪੀ ਸਾਹਿਬ ਇਹਨਾਂ ਤੋਂ ਪੁੱਛ ਲਓ ਤੁਸੀਂ ਇਹ ਗੱਲ ਔਰ ਤਿੰਨਾਂ ਕਮਿਸ਼ਨਾਂ ਦੀ ਇਹ ਮਤਲਬ ਇੱਕੋ ਹੀ ਸਟੈਂਡ ਆ ਇੱਕੋ ਹੀ ਪੋਜੀਸ਼ਨ ਆ ਇੱਕੋ ਹੀ ਉਹਨਾਂ ਦੇ ਐਵੀਡੈਂਸ ਹੈਗਾ ਇਹਦੇ 'ਚ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਹੈਗਾ ਗੱਲ ਨੂੰ ਕਲੀਅਰ ਕਰਨ ਲਈ ਹਾਂਜੀ ਸਾਡੇ ਕਮਿਸ਼ਨ ਦਾ ਸਰਕਾਰੀ ਜਿਹੜੇ ਆਫੀਸਰਸ ਹੈਗੇ ਨੇ ਉਹਨਾਂ ਨੇ ਪੂਰਾ ਬਾਈਕਾਟ ਕੀਤਾ ਸੀ ਨਾ ਸਾਡੇ ਮੂਰੇ ਕੋਈ ਮੈਜਿਸਟ੍ਰੇਟ ਆਇਆ ਨਾ ਕੋਈ ਪੁਲਿਸ ਅਫਸਰ ਆਇਆ ਨਾ ਕੋਈ ਆਇਆ ਦੇ ਵਾਸ ਟੋਟਲ ਬਾਈਕਾਟ ਫਰਮ ਦ ਗਵਰਨਮੈਂਟ ਐਂਡ ਫਰਮ ਦੀ ਟਾਈਟ ਰੋਪ ਵਾਕਿੰਗ ਕਰ ਰਹੇ ਆ ਉਹ ਮਤਲਬ ਉਹਨਾਂ ਦੀ ਕੋਈ ਮਾੜੀ ਮੋਟੀ ਸਾਂਢ ਗਾਂਢ ਵੀ ਹੈ ਇਹਨਾਂ ਦੇ ਨਾਲ ਉਹ ਬਚਾਉਣਾ ਵੀ ਚਾਹੁੰਦੇ ਆ
ਜਿਸ ਤਰੀਕੇ ਨਾਲ ਮਜੀਠੀ ਨੂੰ ਉਹਨਾਂ ਨੇ ਮਤਲਬ ਆਹ ਹੁਣ ਤਸਕਰੀ ਦੇ ਇਸ਼ੂ ਦੇ ਉੱਤੇ ਉਸ ਵਿੱਚ ਹੀ ਬੈਠਾ ਹੋ ਨਹੀਂ ਨਹੀਂ ਇਹ ਢਿੱਲੋ ਸਾਹਿਬ ਗਲਤ ਕਹਿ ਰਹੇ ਹੋ ਤੁਸੀਂ ਆਪਾਂ ਮੇਰੇ ਕੋਲ ਸਟੇਟਮੈਂਟ ਆਉਂਦੇ ਹੋ ਤੁਸੀਂ ਆਪਾਂ ਇਸ਼ੂ ਵਾਲੇ ਡਰੰਕ ਨਹੀਂ ਆਪਾਂ ਇਸ਼ੂ ਉਸ ਇਸ਼ੂ ਦੇ ਵੱਖਰੀ ਬੈਠੋ ਨਹੀਂ ਡਾਕਟਰ ਸਾਹਿਬ ਰਲ ਘਟ ਨਾ ਕਰਿਆ ਕਰੋ ਇਸ਼ੂ ਨੂੰ ਰਲ ਘਟ ਨਾ ਕਰੋ ਮੈਂ ਰਲ ਘਟ ਕਰ ਤਾਰੀ ਸਾਹਿਬ ਇੱਕ ਮਿੰਟ ਪਲੀਜ਼ ਮੈਂ ਰਲ ਘਟ ਨਹੀਂ ਯੂ ਆਰ ਨਾਟ ਸਿਕਸ ਕਾਲਰ ਨਾ ਨੋ ਯੂ ਆਰ ਫਰਮ ਦਾ ਪੋਲੀਟੀਕਲ ਪਾਰਟੀ ਨੋ ਮੈਂ ਗੱਲ ਉਹ ਕਰੂੰਗਾ ਜੇ ਕਿਸੇ ਵੀ ਬੰਦੇ ਦੇ ਕਸੂਰਵਾਰ ਆ ਮੈਂ ਉਸੇ ਉਂਗਲੀ ਉਠਾਉਂਗਾ ਰੱਬ ਨੂੰ ਮੈਂ ਜਾਣ ਦੇਣੀ ਹੈ ਮੈਂ ਕਿਸੇ ਲੀਡਰ ਨੂੰ ਜਾਣ ਨਹੀਂ ਦੇਣੀ ਇਸ਼ੂ ਤੇ ਫੋਕਸ ਕਰੀਏ ਇਸ਼ੂ ਤੇ ਫੋਕਸ ਕਰੀਏ ਉਹ ਅਮਰਿੰਦਰ ਸਿੰਘ ਜੀ ਟਾਈਟ ਰੋਪ ਵਾਕਿੰਗ ਕਰ ਰਹੇ ਆ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਆ ਵੀ ਪਬਲਿਕ ਪ੍ਰੈਸ਼ਰ ਇਸ ਇਸ਼ੂ ਦੇ ਉੱਤੇ ਬਹੁਤ ਉਹਦੀ ਹਾਈਪ ਉੱਪਰ ਆ ਔਰ ਕਿਸੇ ਵੀ ਕੀਮਤ ਦੇ ਉੱਤੇ ਉਸ ਨੂੰ ਉਹ ਸੈਕਰੀਫਾਈਸ ਨਹੀਂ ਕਰਨਾ ਚਾਹੁੰਦੇ ਦੂਸਰੇ ਪਾਸੇ ਉਹ ਥੋੜ੍ਹਾ ਬਹੁਤਾ ਉਹਨਾਂ ਨੂੰ ਸੇਫਟੀ ਫੀਚਰਸ ਦੇਣੇ ਚਾਹੁੰਦੇ ਆ ਪ੍ਰਕਾਸ਼ ਸਿੰਘ ਬਾਦਲ ਐਂਡ ਹਿਸ ਫੈਮਿਲੀ ਨੂੰ ਪਰ ਉਹ ਦੇ ਨਹੀਂ ਸਕਦੇ ਕਿਉਂਕਿ ਰਣਜੀਤ ਸਿੰਘ ਕਮਿਸ਼ਨ ਨੇ ਉਸ ਦੀ ਬਹੁਤ ਥਾਰੋ ਐਗਜ਼ਾਮੀਨੇਸ਼ਨ ਕੀਤੀ ਹੋਈ ਆ ਹਰ ਇਸ਼ੂ ਉਸ ਨੇ ਥਰੈਡਬੇਅਰ ਐਗਜ਼ਾਮਿਨ ਕੀਤਾ ਐਵੀਡੈਂਸ ਦਿੱਤੇ ਆ ਲੌਜਿਕ ਦਿੱਤਾ ਰੀਜ਼ਨ ਦਿੱਤਾ ਲਾਅ ਦਿੱਤਾ ਤੋ ਇਸ ਸਿਚੁਏਸ਼ਨ ਦੇ ਵਿੱਚ ਜਿਹੜੀ ਸਾਰੀ ਸਿਚੁਏਸ਼ਨ ਆ ਉਹ ਦੈਟਸ ਨੋਟ ਹੋਲੀ ਇਨ ਦੀ ਕੰਟਰੋਲ ਆਫ ਮਿਸਟਰ ਅਮਰਿੰਦਰ ਸਿੰਘ ਚੀਫ ਮਿਨਿਸਟਰ ਪੰਜਾਬ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਕੈਪਟਨ ਅਮਰਿੰਦਰ ਸਿੰਘ ਤੇ ਪ੍ਰੈਸ਼ਰ ਹੈ ਹਾਂ ਐਬਸੋਲੂਟ ਤੁਸੀਂ ਇਹ ਗੱਲ ਵੀ ਕਹਿ ਰਹੇ ਹੋ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਵੀ ਪ੍ਰੈਸ਼ਰ ਹੈ ਨਹੀਂ ਸਾਬਕਾ ਮੁੱਖ ਮੰਤਰੀ ਇਨਵੋਲਵਡ ਹੋ ਰਿਹਾ ਔਰ ਹੈ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਵੀ ਆ ਕਮਿਸ਼ਨ ਦੇ ਨੇ ਵੀ ਉਸ ਦੀ ਫਾਈਂਡਿੰਗ ਦਿੱਤੀ ਆ ਆ ਹੁਣ ਸਿੱਟ ਨੂੰ ਦੇਖ ਲਾਂਗੇ ਸਿੱਟ ਨੂੰ ਕੋਈ ਕਿ ਨਹੀਂ ਬਾਦਲ ਸਾਹਿਬ ਤੇ ਪ੍ਰੈਸ਼ਰ ਹੈ ਕੋਈ ਕਿ ਬਾਦਲ ਸਾਹਿਬ ਤੇ ਇਹੀ ਪ੍ਰੈਸ਼ਰ ਆ ਕਿ ਪਹਿਲਾਂ ਤਾਂ ਉਹ ਆਪਣਾ ਸ਼ਹੀਦ ਬਣਦੇ ਰਹੇ ਕਿਸੇ ਗੱਲ ਲਈ ਅੱਜ ਉਹ ਸ਼ਹੀਦ ਬਣ ਰਹੇ ਆ ਇੱਕ ਐਸੀ ਇਸ਼ੂ ਦੇ ਉੱਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਉਣ ਦੇ ਵਿੱਚ ਹੀ ਇਜ਼ ਇਨਵੋਲਵਡ ਇਨ ਦੈਟ ਔਰ ਉਹ ਇਸ਼ੂ ਐਸਾ ਸਦੀਆਂ ਤੱਕ ਬਾਦਲ ਦੇ ਫੈਮਿਲੀ ਤੇ ਇਹਦੀਆਂ ਆਉਣ ਵਾਲੀਆਂ ਜਿਨਸਾਂ ਦੇ ਗਲੋਂ ਨਹੀਂ ਉਤਰੇਗਾ ਇੱਕ ਹੋਰ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਬਾਅਦ ਅਸੀਂ ਆਖਰੀ ਹਿੱਸੇ ਵਿੱਚ ਹੋਵਾਂਗੇ ਅਸੀਂ ਆਖਰੀ ਹਿੱਸੇ ਵਿੱਚ ਕੁਝ ਹੋਰ ਸਵਾਲ ਵੀ ਕਰਨੇ ਹੈਗੇ ਪਰ ਇਹਨਾਂ ਸਾਰੇ ਸਵਾਲਾਂ ਦੇ ਵਿਚਾਲੇ ਸਿਆਸਤ ਇਹਨਾਂ ਸਵਾਲਾਂ ਨੂੰ ਦੱਬ ਤਾਂ ਨਹੀਂ ਜਾਵੇਗੀ ਕੀ ਪੰਜਾਬ ਦੇ ਵਿੱਚ ਚੋਣਾਂ ਦਾ ਰੋਲੇ ਕਰਕੇ ਜਦੋਂ ਦੇਸ਼ ਦੇ ਵਿੱਚ ਚੋਣਾਂ ਦਾ ਰੋਲਾ ਪਿਆ ਹੈਗਾ ਇਹ ਧਾਰਮਿਕ ਮੁੱਦਿਆਂ 'ਤੇ ਸਾਰੇ ਮੁੱਦਿਆਂ ਨੂੰ ਪਾਸੇ ਕਰਨ ਦੀ ਕੋਈ ਚਾਲ ਤਾਂ ਨਹੀਂ ਹੈਗੀ ਸਵਾਲ ਵੀ ਬੜਾ ਮਹੱਤਵਪੂਰਨ ਹੈਗਾ ਜ਼ਰੂਰ ਹੈ ਇਨਸਾਫ ਮਿਲਣਾ ਚਾਹੀਦਾ ਗੋਲੀਕਾਂਡ ਹੋਇਆ ਉਹਦਾ ਇਨਸਾਫ ਮਿਲਣਾ ਚਾਹੀਦਾ ਬੇਅਦਬੀ ਹੋਈ ਉਹਦਾ ਇਨਸਾਫ ਵੀ ਮਿਲਣਾ ਚਾਹੀਦਾ ਕਿ ਉਹਨਾਂ ਮੁੱਦਿਆਂ ਦੇ ਵਿਚਾਲੇ ਅੱਜ ਇਹ ਇਸ਼ੂ ਚੱਕ ਕੇ ਕਿਤੇ ਉਹ ਸਾਰੇ ਮੁੱਦਿਆਂ ਨੂੰ ਪਾਸੇ ਕਰਨ ਦੀ ਕੋਸ਼ਿਸ਼ ਤਾਂ ਨਹੀਂ ਹੈ ਕਿ ਇਹ ਸਵਾਲ ਵੀ ਬੜਾ ਮਹੱਤਵਪੂਰਨ ਹੈਗਾ ਇਸ ਸਵਾਲ ਨੂੰ ਦੁਬਾਰਾ ਸਮਝਣ ਦੀ ਕੋਸ਼ਿਸ਼ ਕਰਾਂਗੇ ਹਾਲਾਂਕਿ ਇਸ ਡਿਬੇਟ ਦੇ ਵਿੱਚ ਪਹਿਲਾਂ ਇਹ ਸਵਾਲ ਪਹੁੰਚ ਚੁੱਕਿਆ ਹੈਗਾ ਬ੍ਰੇਕ ਤੋਂ ਵਾਪਸ ਆ ਰਹੇ ਸਵਾਲ ਕਿਉਂ ਪੁੱਛ ਰਹੇ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਗ੍ਰਿਫਤਾਰੀ ਵਾਲੀ ਸਟੇਟਮੈਂਟ ਪਿੱਛੇ ਕਿਹੜੀ ਸਿਆਸਤ ਹੈ ਇਕਬਾਲ ਸਿੰਘ ਆਮ ਆਦਮੀ ਪਾਰਟੀ ਤੋਂ ਇਕਬਾਲ ਸਿੰਘ ਜਿਹੜਾ ਸਵਾਲ ਸ਼ਾਇਦ ਤੁਸੀਂ ਪਹਿਲਾਂ ਇਹ ਸਵਾਲ ਲੈ ਕੇ ਆਏ ਸੀਗੇ ਮੇਰਾ ਸਵਾਲ ਫਿਰ ਉਹੀ ਹੈ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਦਰਸ਼ਕਾਂ ਤੱਕ ਸਹੀ ਗੱਲ ਪਹੁੰਚੇ ਮੇਰਾ ਸਵਾਲ ਫਿਰ ਉਹੀ ਹੈ ਕਿ ਧਾਰਮਿਕ ਮੁੱਦੇ ਚੱਕ ਕੇ ਜਿਹੜੇ ਹੋਰ ਮੁੱਦੇ ਹੈਗੇ ਆ ਉਹਨਾਂ ਨੂੰ ਪਾਸੇ ਕਰਨ ਦੀ ਕੋਸ਼ਿਸ਼ ਤਾਂ ਨਹੀਂ ਹੈ ਦੂਜਾ ਸਵਾਲ ਮੇਰਾ ਇਹ ਹੈਗਾ ਇੱਕ ਪਾਸੇ ਪੰਜਾਬ ਦੀ ਆਵਾਮ ਨੂੰ ਜਿਹੜੀ ਨਾਨਕ ਨਾਮ ਲੇਵਾ ਸੰਗਤ ਹੈਗੀ ਉਹਨਾਂ ਨੂੰ ਇਨਸਾਫ ਚਾਹੀਦਾ ਹੈਗਾ ਉਹਨਾਂ ਨੂੰ ਵੀ ਅੱਗੇ ਰੱਖਣਾ ਜ਼ਰੂਰੀ ਹੈ ਦੋਨੋਂ ਸਵਾਲਾਂ ਜਵਾਬ ਦੇ ਦਿਓ ਬਿਲਕੁਲ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਪੁਰਾਣੀ ਇਤਿਹਾਸ ਰਿਹਾ ਸਾਡਾ ਪੰਜਾਬ ਦਾ ਪਹਿਲਾਂ ਅਕਾਲੀਆਂ ਕੋਲ 84 ਹੁੰਦਾ ਸੀ ਅਕਾਲ ਤਖਤ ਦਾ ਮੁੱਦਾ ਹੁੰਦਾ ਸੀ ਕਾਂਗਰਸ ਨੂੰ ਘੇਰਨ ਵਾਸਤੇ ਹੁਣ ਕਾਂਗਰਸ ਮੇਰਾ ਟਾਈਮ ਦੇਖੋ ਧਾਰਨੀ ਸਾਹਿਬ ਮੈਂ ਹੁਣ ਇਹ ਮੁੱਦਾ ਕਾਂਗਰਸ ਕੋਲ ਬਰਗਾੜੀ ਆ ਗਿਆ ਹੁਣ ਇਹਨਾਂ ਨੇ ਵੋਟਾਂ ਵੇਲੇ ਇਹ ਕੱਢ ਲਿਆ ਕਰਨਾ ਅਤੇ ਪਹਿਲਾਂ SYL ਹੋਰ ਕਿੰਨੇ ਮੁੱਦੇ ਸੀ ਹੁਣ ਆਹ ਗਰਮ ਮੁੱਦਾ ਇਹਨਾਂ ਨੇ ਆਹ ਗਰਮ ਕੱਢ ਲਿਆ ਇਸ ਕਰਕੇ ਹੁਣ ਮੈਜਿਸਟਰੇਟ ਦੀ ਤੁਸੀਂ ਜਿਹੜੀ ਗੱਲ ਕਰਦੇ SIT ਨੇ ਇੱਕ ਵਾਰ ਵੀ ਉਹਨਾਂ ਨੂੰ ਮੈਜਿਸਟਰੇਟ ਨੂੰ ਨਹੀਂ ਬੁਲਾਇਆ ਹੈਗਾ ਵੱਡੇ ਵੱਡਿਆਂ ਨੂੰ ਸਭ ਨੂੰ ਬੁਲਾ ਲਿਆ ਕੀ ਗੱਲ ਫਿਰ SIT ਵੀ ਝੂਠ ਬੋਲ ਰਹੀ ਗਲਤ ਇਨਵੈਸਟੀਗੇਸ਼ਨ ਕਰ ਰਹੀ ਇਸ ਕਰਕੇ ਮੈਜਿਸਟਰੇਟ ਵਿੱਚ ਹੈ ਹੀ ਨਹੀਂ ਵਿਚਰਦੇ ਕਿੰਨੂੰ ਬੁਲਾਉਣਾ ਚਾਹੀਦਾ ਸੀ ਜਦੋਂ ਆਰਡਰ ਹੀ ਨਹੀਂ ਆਇਆ ਸਭ ਨੇ ਜਿੱਥੇ ਹੱਥ ਜਾ ਰਹੇ ਬਾਅਦ SIT ਇਕਬਾਲ ਸਿੰਘ ਜੀ ਆਰਡਰ ਹੀ ਨਹੀਂ ਕੋਈ ਇਕਬਾਲ ਸਿੰਘ ਕਿੰਨੂੰ ਬੁਲਾਉਣਾ ਚਾਹੀਦਾ ਸੀ ਕਿੰਨੂੰ ਬੁਲਾਉਣਾ ਚਾਹੀਦਾ ਸੀਗਾ ਨਹੀਂ ਜੋ ਇਨਵੈਸਟੀਗੇਸ਼ਨ 'ਚ ਆ ਰਿਹਾ ਸਹੀ ਚੱਲ ਰਿਹਾ ਸਾਡੇ ਹਿਸਾਬ ਨਾਲ ਪਰ ਗੱਲ ਤਾਂ ਇਹ ਹੈ ਕਿ ਜੇ ਇਹ ਸਹੀ ਚੱਲੇ ਇਹ ਦੋਸ਼ੀਆਂ ਤੱਕ ਬਹੁਤ ਨੇੜੇ ਹੈ SIT ਇਹ ਪਹੁੰਚ ਸਕਦੇ ਹੈ ਪਰ ਜੇ ਪੋਲੀਟੀਕਲ ਵਿੱਚ ਇੰਟਰਫੇਰੈਂਸ ਨਾ ਹੋਵੇ ਤਾਂ ਕਾਨੂੰਨ ਆਪਣਾ ਕੰਮ ਕਰੇ ਅਤੇ ਦੋਸ਼ੀ ਬਿਲਕੁਲ ਅਪ ਟੰਗੇ ਜਾਣਗੇ ਇਸ ਕਰਕੇ ਸਭ ਨੂੰ ਮਤਲਬ ਅੱਗੇ ਵਾਸਤੇ ਪੋਲੀਟੀਕਲ ਜਿਹੜਾ ਕਰ ਲੈਂਦੇ ਨਾ ਸਿਸਟਮ ਨੂੰ ਹਾਈਜੈਕ ਕਰ ਲੈਂਦੇ ਆ ਇਹ ਪੋਲੀਟੀਕਲ ਬੰਦੇ ਮਤਲਬ ਧਾਰਮਿਕ ਬੰਦਿਆਂ ਨੂੰ ਤੁਸੀਂ ਐਦਾਂ ਗੋਲੀਆਂ ਨਾਲ ਥੋੜ੍ਹੀ ਭੁੰਨ ਸਕਦੇ ਹੈਗੇ ਸ਼ਹੀਦ ਕਰਤੇ ਤੁਸੀਂ ਪੁਲਿਸ ਵੀ ਹੈ ਜਿਹੜੀ ਮੈਨੂੰ ਇੱਕ ਚੀਜ਼ ਸਮਝਾ ਦਿਓ ਤੁਸੀਂ ਪਹਿਲਾਂ ਵੀ ਕਿਹਾ ਸੀ ਇਲੈਕਸ਼ਨ ਨਾਲ ਜੋੜ ਕੇ ਦੇਖਣਾ ਚਾਹੀਦਾ ਸਾਰੇ ਮੁੱਦੇ ਨੂੰ ਮੈਂ ਸਵਾਲ ਕਰਨਾ ਚਾਹੁੰਦਾ ਵੀ ਤੁਸੀਂ ਇੱਕ ਪਾਸੇ ਕਹਿ ਰਹੇ SIT ਜਾਂਚ ਸਹੀ ਚੱਲ ਰਹੀ ਹੈ SIT ਜੇ ਜਾਂਚ ਸਹੀ ਕਰ ਰਹੀ ਹੈਗੀ ਤਾਂ ਫਿਰ ਵੀ ਚੋਣਾਂ ਆ ਗਈਆਂ SIT ਨੇ ਕੀ ਕਰਨਾ ਹੁੰਦਾ
ਇਸ ਕਰਕੇ ਇਹ ਕਿਹਦੇ ਇਸ਼ਾਰੇ ਤੇ ਹੋਇਆ ਸਾਰੀ ਇਨਵੈਸਟੀਗੇਸ਼ਨ ਚ ਗੱਲਾਂ ਨੇੜੇ ਤੇੜੇ ਪਹੁੰਚ ਗਈਆਂ ਜੇ ਹੁਣ ਉਹਨੂੰ ਫਰੀ ਹੈਂਡ ਹੋਵੇ ਤਾਂ ਇਹ ਦੋਸ਼ੀਆਂ ਤੱਕ ਪਹੁੰਚ ਸਕਦਾ ਰਿੰਪਲ ਮਿੱਡਾ ਤੁਸੀਂ ਹੁਣ ਚਰਚਾ ਛੇੜਤੀ ਹੈਗੀ ਆ ਵੀ ਇਸ ਮੁੱਦ
लोग सभा इलेक्शन नहीं होंगे। चलो पहला गल तो मैं इन्होंने जोड़े शक है उन्होंने जवाब ही नहीं देना चाहता क्योंकि गल ये कि असी बिल्कुल एक वादा करके आए हैं और वादा यह है कि यह जो बहुत गंभीर मसला सी और जोड़ा जिसनों आप मर्यादावान जुड़िया मसला से लोगों की आस्था भावनावान जुड़िया मसला से और यह जी है इस चीज़ के उत्ते काम किया और काम होया और उसके जोड़े नतीजे साढ़े को सामने आने शुरू हो गए हैं। इस जी गल प्रोफेसर साहब ने गल डॉक्टर साहब ने गल की सी और उस बिल्कुल घबराहट च इन्होंने गल की है कैप्टन अमरिंदर सिंह घबराहट च ने मैं मानता पर किस घबराहट च ने वो इस घबराहट च ने कि कितने पंजाब की जी है वो असी डिवेलपमेंट भी करवानी है और जोड़ा एक प्रोग्रेसिव पासे भी लैके जाना चाहना क्योंकि पंजाब की स्थिति वेखो असी कितने रह गए हैं और नाल दी नाल जी है जी नशे के उत्ते और बेअदबी वाले मसले के उत्ते इतने लोगों इंसाफ भी देना है। इस दी गल जी है वो लोगों इंसाफ देने दे करके घबराहट जरूर ने पर होर जी वार वार जे दोष लाने कि प्रकाश सिंह बादल में कोई बचाने का यतन करे कोई ना तो कैप्टन अमरिंदर सिंह और ना कांग्रेस पार्टी इन्हों जिन्होंने पंजाब नू लुट लिया जिन्होंने पंजाब नू चूंड के खा गए उन्होंने किसी भी तरीके नाल बख्शन वाले नहीं। डटे लो हाँ जी एक सवाल यह भी है कि जो तुम लोग सारे कहने हो कि कैप्टन अमरिंदर सिंह ते बादल परिवार आपस में इन्हों की कोई सांझ गांझ हैगी है तो वार बार ये गल कहने कि चोणों के नेड़े वो जरा सारे लोगों ने सवाल चुके हुए थोड़े वर्गिया ने उन्होंने भी पासे कर एक पासे कर की कोशिश देखो चोणों वेले क्वेश्चन ये है भी हाउ टू विन दी कमिंग इलेक्शन पंजाब की जी 13 सीटा उसके उत्ते किस तरीके जितना एक्सीडेंटली इंसीडेंटली या फॉर्चुनेटली कांग्रेस के ये मतलब पल्ले पै गई आ गल दूसरे जड़े आ लताड़े गए आ पिछे बैकग्राउंड हो गई है हुण गल है भी इस सारे सिलसिले दे विच किस तरीके एविडेंस अरोड किया जा रहा खत्म किया जा रहा सरकारी जीप दे उत्ते गोलियां मारियां गईयां किन्हां ने मारियां पुलिस ऑफिसर्स ने मारियां किहड़े वैपन नाल मारे जिहड़े पुलिस वैपन नहीं हैगे 12 उही पुलिस वैपन नहीं ना 12 बोरता जी बैठे डीजी साहब इन्हां दे सामने मैं हुण कोई गलत गल नहीं ना कह सकदा और उस चीज़ नू मिटाया गया मतलब किस हद तक किड्डी वड्डी कंस्पीरेसी आ किड्डा बड़ा षड्यंत्र आ जिहड़ा रचिया गया ताकि वह बेअदबी वाला सिलसिला भी खत्म हो जाए और लोगों नू जिहड़ी उस गल ते परेशानी आ वह मुक जाण और जिहड़े बच्चों के उत्ते जुल्मो सितम होया मैं इत्थे होर भी दसना चाहुंदा जिहदे बहुते लोग जाणदे नहीं उत्थे करोड़ों रुपए की गरीब किसानों की प्रॉपर्टी भी अग ला के फूकी गई आ ट्रैक्टर नू अग लाया गया होर उन्हां दी जिहड़ी प्रॉपर्टी आ उन्हां नू मतलब लुटिया गया कुसुटिया गया मारिया गया कुटिया गया मतलब उन्हां दी प्रॉपर्टियां नू अग ला सुबह 5 बजे अटैक किया गया मतलब वह इस किस्म का टाइम सी इस किस्म का और किस तरीके दे नाल कोटकपूरे दे विच रात नू 2 बजे तो अलर्ट करके डिस्पेंसरियां दे विच सुते हुए डॉक्टरां नू करो अपने उठा कनाउणे पा बहुत ही एक गल थोड़ो ठीक है शशिकांत जी और फिर हुण हथियार नहीं लभ रहे शशिकांत एक मिनट आ रहा तुहानू लास्ट मिनट तुहाडे लूंगा शशिकांत जी पुलिस दे हक विच कोई खड़न नू तैयार क्यों नहीं हैगा इस पूरे मामले दे विच पुलिस दे हक विच कोई नहीं खड़ा हुंदा कदे भी जो कोई खड़ा होंदा है तो मैं बड़ा अचंबा होएगा सारे जिहड़े हैगे ने पोलीटिकल गल्लां होंदियां ने सारे अपने आप नू बचाने की कोशिश करते हैं और एक सेंटेंस मैं कहंगा कि बेसिकली हर पोलीटिकल पार्टी वालों इस वेले अपना अपना डैमेज कंट्रोल करने की कोशिश की जा रही हैगी है और आई होप कि जो डैमेज कंट्रोल एक्सरसाइज हैगी उधर तो अगे वध के जोड़ा इंसाफ हैगा वो लोगों को मिले उत्थे जोड़े लोग जिन जाना गई हैं फटर गए हुए हैं उन्होंने इंसाफ मिले। शशिकांत जी जिहड़ी पुलिस ने उत्थे गोलियां चलाईयां वो उस पुलिस नू किसी ने हुक्म तो दिता होगा Yes, किसी ने किसी ने हुक्म दिता है उनका प्रोसीजर की हुंदा
ਉਹਦਾ ਪ੍ਰੋਸੀਜਰ ਹੁੰਦਾ ਹੈਗਾ ਹੈ ਕਿ ਆਮ ਤੌਰ ਤੇ ਪੁਲਿਸ ਫਾਇਰਿੰਗ ਆਪਣੇ ਆਪ ਨਹੀਂ ਕਰ ਸਕਦੀ ਹੈਗੀ ਹੈ, ਕੋਈ ਐਕਸਟਰਾ ਆਰਡਨਰੀ ਸਰਕਮਸਟਾਂਸ ਆ ਗਏ ਤੇ ਮੈਂ ਗੱਲ ਨਹੀਂ ਕਰਦਾ ਹੈਗਾ, ਜਾਂ ਤਾਂ ਮੈਜਿਸਟ੍ਰੇਟ ਵੱਲ ਵੇਖਦੀ ਹੈਗੀ ਹੈ ਜਿਹੜਾ ਕਿ ਲੀਗਲ ਪ੍ਰੋਸੀਜਰ ਹੈਗਾ ਹੈ, ਔਰ ਦੂਜਾ ਇਲੀਗਲ ਪ੍ਰੋਸੀਜਰ ਹੈਗਾ ਹੈ ਕਿ ਉਹ ਜਿਹੜੀ ਸਿਆਸਤੀ ਬੰਦੇ ਹੁੰਦੇ ਹੈਗੇ ਨੇ ਉਹਨਾਂ ਦੇ ਵੱਲ ਵੇਖਦੀ ਹੈਗੀ ਹੈ, ਇੱਕ ਲੀਗਲ ਗੱਲ ਹੈਗੀ ਹੈ, ਦੂਜੀ ਇਲੀਗਲ ਗੱਲ ਹੈਗੀ। ਅਕਸਰ ਲੀਗਲ ਹੁੰਦਾ ਕਿ ਇਲੀਗਲ ਹੁੰਦਾ? ਦੋਵੇਂ ਹੀ ਹੁੰਦੇ ਹੈਗੇ ਨੇ, ਦੋਵੇਂ ਹੀ ਹੁੰਦੇ ਹੈਗੇ, ਡਿਪੈਂਡਸ ਔਨ ਦ ਸਰਕਮਸਟੈਂਸ ਕਿਹੜਾ ਸਿਚੁਏਸ਼ਨ ਹੈਗੀ ਹੈ। ਅਬ ਜਿਹੜਾ ਸਾਡੇ ਨਾਲ ਜਿਸ ਤਰ੍ਹਾਂ ਬਰਗਾੜੀ ਕਮਿਸ਼ਨ ਬਣਿਆ ਉਹਦੇ ਨਾਲ ਟੋਟਲ ਬਾਇਕਾਟ ਹੋਇਆ, ਜੇ ਬਾਇਕਾਟ ਨਾ ਹੁੰਦਾ ਤਾਂ ਅਸੀਂ ਸ਼ਾਇਦ ਹੋਰ ਇਫੈਕਟਿਵਲੀ ਕਹਿ ਸਕਦੇ ਸੀ। ਤਾਰਿਕ ਸਾਹਿਬ, ਤੁਸੀਂ ਲੀਗਲ ਬੰਦੇ ਹੋ, ਇਹ ਸਭ ਕੁਝ ਲੀਗਲੀ ਹੋਇਆ ਜਾਂ ਇਲੀਗਲ ਹੋਇਆ? ਦੇਖੋ, ਲੀਗਲੀ ਹੋਇਆ ਜਾਂ ਇਲੀਗਲੀ ਹੋਇਆ ਇਹਦੇ ਤੇ ਮੈਂ ਕਮੈਂਟ ਨਹੀਂ ਕਰਨਾ ਚਾਹੁੰਦਾ। ਨਹੀਂ ਨਹੀਂ ਕਮੈਂਟ ਕਿਉਂ ਨਹੀਂ? ਤਾਰਨੀ ਸਾਹਿਬ ਸਵਾਲ ਬੜਾ ਸਿੰਪਲ ਕਰਦਾ ਹੁੰਦਾ ਮੈਂ। ਮੇਰਾ ਸਵਾਲ ਬੜਾ ਸਿੱਧਾ ਹੁੰਦਾ, ਮੇਰਾ ਜਵਾਬ ਵੀ ਬੜਾ ਸਿੱਧਾ। ਲੀਗਲੀ ਹੋਇਆ ਜਾਂ ਇਲੀਗਲ? ਨਹੀਂ ਨਹੀਂ, ਮੈਂ ਹੂ ਐਮ ਆਈ ਕਿ ਮੈਂ ਫਾਈਂਡਿੰਗ ਦੇ ਦੋ। ਤੁਸੀਂ ਆਦਮ ਡਿਫੈਂਡ ਕਰਦੇ ਹੋ, ਜੇ ਤੁਸੀਂ ਆਦਮ ਡਿਫੈਂਡ ਕਰਦੇ ਹੋ, ਜੇ ਤੁਸੀਂ ਡਿਫੈਂਡ ਕਰਦੇ ਆਦਮ ਨੂੰ, ਤੁਸੀਂ ਸਿੰਪਲ ਇਹ ਗੱਲ ਕਹਿੰਦੇ ਲੀਗਲੀ ਹੋਇਆ, ਕਿਉਂ ਨਹੀਂ ਕਹਿ ਸਕਦੇ? ਦੇਖੋ, ਕਿਉਂ ਨਹੀਂ ਕਹਿ ਰਹੇ? ਕਿਹੜਾ ਲੀਗਲੀ ਹੋਇਆ? ਗੋਲੀਕਾਂਡ ਆ ਜਿਹੜਾ ਉਹ ਲੀਗਲੀ ਹੋਇਆ, ਜਿਵੇਂ ਬੱਚੇ ਦੇ ਰਹੇ ਨਾ ਦੱਸੋ ਸ਼ਿਕਾਂ। ਦੇਖੋ, ਮੇਰੀ ਮੈਂ ਤਾਂ ਪਤਾ ਵੀ ਨਹੀਂ, ਮੈਂ ਕਿਹੜਾ ਪੁਲਿਸ ਚ ਆ। ਦੇਖੋ, ਜੇ ਇਹ ਲੀਗਲ ਜਾਂ ਇਲੀਗਲ ਵਾਲੀ ਗੱਲ ਹੁੰਦੀ ਤਾਂ ਇਹਦੇ ਤੇ ਕਮਿਸ਼ਨ ਨਾ ਬੈਠਦੇ। ਨਹੀਂ, ਤੁਸੀਂ ਲੀਗਲ ਦੇ ਸਟੈਂਡ ਤੇ ਕਿਉਂ ਨਹੀਂ ਖੜਦੇ ਤਾਰੀ ਸਾਹਿਬ? ਕਿਵੇਂ ਮੈਨੂੰ ਤੁਸੀਂ ਲੀਗਲ ਦੇ ਸਟੈਂਡ ਤੇ ਖੜ ਜਾਓ, ਸਾਰੀ ਗੱਲ ਹੀ ਮੁੱਕ ਜਾਵੇ, ਰਿੱਟ ਦੀ ਕਾਰਵਾਈ ਮੰਨ ਲੈ। ਦੇਖੋ ਦੇਖੋ ਮੇਰੀ ਗੱਲ ਸੁਣੋ, ਇਹ ਜਿਹੜੀਆਂ ਪੁਲਿਸ ਦੇ ਵਿੱਚ ਇਹ ਬੈਠੇ ਆ, ਇਹ ਇਕੱਲੇ ਸਮਝ ਸਕਦੇ ਆ ਇਸ ਗੱਲ ਨੂੰ। ਇਹ ਥਿਊਰੀਜ਼ ਹੁੰਦੀ ਆ, ਦੋ ਗੱਲਾਂ ਹੈਗੀਆਂ। ਥਿਊਰੀ ਕੀ ਹੈ? ਮੈਂ ਦੱਸਦਾ, ਦੋ ਥਿਊਰੀਜ਼ ਇਹ ਹੈਗੀਆਂ। ਜੇ ਤਾਂ ਲੀਗਲ ਵਾਲੀ ਗੱਲ ਕਰਿਆ ਜਾਵੇ ਤਾਂ ਐਗਜ਼ੈਕਟਿਵ ਮੈਜਿਸਟ੍ਰੇਟ ਦੇ ਆਰਡਰ ਜੇ ਆਏ ਵੇ ਹੈਗੇ ਆ, ਜੇ ਉਹਦੇ ਵਿੱਚ ਉਹ ਲੈਣੇ ਹੈਗੇ ਆ, ਤਾਂ ਉਹ ਜਿਹੜਾ ਹੈਗਾ ਲੀਗਲ ਹੈਗਾ। ਦੂਜੀ ਗੱਲ, ਦੂਜੀ ਗੱਲ ਇਹ ਹੈਗੀ ਆ ਕਿ ਡਿਫੈਂਸ ਦੇ ਵਿੱਚ ਉਹ ਕੀ ਕਰਦੇ ਹੈਗੇ ਆ, ਜੇ ਉਹਨਾਂ ਤੇ ਕੋਈ ਜਿਹੜੀ ਇਹਨਾਂ ਨੇ ਗੱਲ ਕਰ ਲਈ ਸੀ। ਸਵਾਲ ਸੌਖਾ ਕਰ ਦੋ, ਮੇਰੀ ਗੱਲ ਤਾਂ ਸੁਣੋ। ਸਵਾਲ ਸੌਖਾ ਕਰ ਦੋ, ਮੈਂ ਛੱਡੋ ਇਹਨਾਂ ਨੂੰ, ਡੈਡ ਲਾਈਨ ਛੱਡੋ, ਮੈਂ ਸਵਾਲ ਸੌਖਾ ਕਰ ਦੋ। ਹਾਂਜੀ ਹਾਂ, ਸਵਾਲ ਸੌਖਾ ਕਰ ਦੋ। ਜੇ ਤੁਸੀਂ ਕਹਿ ਰਹੇ ਹੋ ਲੀਗਲੀ ਵਾਲੀ ਗੱਲ ਵੀ ਹੋ ਸਕਦੀ, ਇਲੀਗਲ ਵਾਲੀ ਗੱਲ ਵੀ ਹੋ ਸਕਦੀ ਆ, ਤੁਸੀਂ ਕਿਸੇ ਨੂੰ ਕਟਹਿਰੇ 'ਚ ਖੜਾ ਕਰ ਸਕਦੇ ਹੋ? ਐਗਜ਼ੈਕਟਿਵ ਮੈਜਿਸਟ੍ਰੇਟ ਨੂੰ ਕਟਹਿਰੇ 'ਚ ਖੜਾ ਕਰ ਸਕਦੇ ਹੋ? ਮੇਰਾ ਸਵਾਲ ਸੁਣੀ ਜੀ, ਆਈ ਜੀ ਨੂੰ ਕਰ ਸਕਦੇ ਹੋ, ਸਾਬਕਾ SSP ਨੂੰ ਕਰ ਸਕਦੇ ਹੋ, ਸਾਬਕਾ DGP ਨੂੰ ਕਰ ਸਕਦੇ ਹੋ, ਕਿਸੇ ਨੂੰ ਕਟਹਿਰੇ 'ਚ ਖੜਾ ਕਰ ਸਕਦੇ ਹੋ? ਬਿਲਕੁਲ ਨਹੀਂ, ਮੈਂ ਕਿਸੇ ਨੂੰ ਨਹੀਂ ਕਰ ਸਕਦਾ, ਕਿਉਂਕਿ ਦੇਖੋ ਗੱਲ ਇਹ ਹੈ। ਗੋਲ ਗੋਲ ਕਮਾਉਂਗੇ ਤੁਸੀਂ ਸਾਰੇ, ਬਿਲਕੁਲ ਨਹੀਂ, ਮੈਂ ਕਮਾਉਂਦਾ। ਬਹੁਤ ਧੰਨਵਾਦ, ਬਹੁਤ ਧੰਨਵਾਦ ਤਾਰਿਕ ਸਾਹਿਬ, ਮੇਰੇ ਕੋਲ ਵਕਤ ਨਹੀਂ, ਮੇਰੇ ਕੋਲ ਵਕਤ ਨਹੀਂ, ਮੇਰੇ ਕੋਲ ਵਕਤ ਨਹੀਂ ਆ। ਬਹੁਤ ਧੰਨਵਾਦ ਤਾਰਿਕ ਸਾਹਿਬ ਤੁਹਾਡਾ, ਰਿਪਲ ਬੇਟਾ ਤੁਹਾਡਾ, ਇਕਬਾਲ ਸਿੰਘ ਤੁਹਾਡਾ, ਡਾਕਟਰ ਜਲੋ ਤੁਹਾਡਾ, ਸ਼ਸ਼ੀ ਕਾਂਜੀ ਤੁਹਾਡਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸ਼ਰਮਾ, ਉਮਰ ਅਨੰਗਲ, ਸੈਣੀ ਤੋਂ ਅੱਗੇ SIT ਦੇ ਅੱਗੇ ਨਿਸ਼ਾਨੇ 'ਤੇ ਕੌਣ ਹੈ ਕਿ ਆ? ਸਵਾਲ ਇੱਥੇ ਆ ਕੇ ਨਹੀਂ ਰੁਕਦਾ ਹੈਗਾ, ਸਵਾਲ ਇੱਥੇ ਆ ਕੇ ਰੁਕਦਾ ਹੈਗਾ ਕਿ ਇਹ ਸਾਰੀ ਪੋਲੀਟੀਕਲ ਸਟੇਟਮੈਂਟ ਹੈ। ਪੋਲੀਟੀਕਲ ਸਟੇਟਮੈਂਟ ਦੇ ਵਿਚਾਲੇ ਕੋਈ ਆਪਦਾ ਫਾਇਦਾ ਨੁਕਸਾਨ ਤਾਂ ਨਹੀਂ ਦੇਖ ਰਿਹਾ ਹੈਗਾ, ਕੋਈ ਨਫ਼ਾ ਨੁਕਸਾਨ ਤਾਂ ਨਹੀਂ ਦੇਖ ਰਿਹਾ ਹੈਗਾ, ਡਰ ਕਿਹਨੂੰ ਹੈਗਾ? ਡਰ ਕੈਪਟਨ ਅਮਰਿੰਦਰ ਸਿੰਘ ਨੂੰ ਹੈਗਾ, ਮੁੱਖ ਮੰਤਰੀ ਨੂੰ, ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਹੈਗਾ, ਜਾਂ ਪੰਜਾਬ ਨੂੰ ਇਹ ਡਰ ਦਿਖਾਇਆ ਜਾ ਰਿਹਾ ਹੈਗਾ? ਬਹੁਤ ਸਾਰੇ ਸਵਾਲ ਹੈਗੇ ਆ, ਇਹਨਾਂ ਸਵਾਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਰਹੀਓ। ਜੋ ਜੋ ਕਾਰਵਾਈ ਹੋਊਗੀ ਤੁਹਾਡੇ ਸਾਹਮਣੇ ਹੋਊਗੀ, ਜਦੋਂ ਜਦੋਂ ਕਾਰਵਾਈ ਹੋਊਗੀ ਮੈਂ ਡਿਬੇਟ ਕਰੂੰਗਾ ਜ਼ਰੂਰ। ਬਹੁਤ ਧੰਨਵਾਦ।